हैलो नॉर्थ अमेरिका दे शो विच तुहाडा सब दा स्वागत है। इस शो विच असीं तुहाडे टेलीफोन कॉल्स तो इलावा तुहाडियां ईमेल्स अते फेसबुक उत्ते कमेंट्स नूं लै के विचार चर्चा करदे हां। साडी कोशिश है कि इस शो दौरान आपां पक्ख दे सियासी मसलियां ते होर मुद्दियां ते गलबात दे जरिए अपने समाज च बेहतरी लिया सकीए। साडे नाल जुड़न वास्ते तुसीं सानूं उहनां टेलीफोन नंबरस उत्ते कॉल कर सकदे हो जिहड़े तुहाडे स्क्रीन उत्ते लाइव शो वेले फ्लैश करनगे। ये लाइव शो नॉर्थ अमेरिका दे ईस्टर्न टाइम मुताबिक शामी 8:30 बजे शुरू हुंदा है अते पैसिफिक टाइम मुताबिक शामी 5:30 बजे शुरू हुंदा है। जो मैं रोज़ कहिंदा हाँ कि जिस वेले शो रिपीट होवेगा तां अपनी सीधी गलबात नहीं हो सकेगी। जे तुहानू टेलीफोन करन च कोई मुश्किल आ रही होए तां तुसीं सानू ईमेल भी कर सकते हो जां फिर तुसीं साडी फेसबुक उत्ते अपने विचार लिख सकते हो। मैं इत्थे इह वी कहना चाहुंदा हाँ कि जे तुहानू साडे टेलीफोन्स ना मिलदे होण तां तुसीं सानू ईमेल दे जरिए अपने टेलीफोन्स भेज सकदे जे अते असीं कोशिश करांगे कि असीं इस पास्यों तुहानू कॉल कर सकीए। कल असीं गाणियां च लचरता उपर हाईकोर्ट दे निर्देशां दे मद्देनज़र बहुत विस्तार दे विच गुफ्तगू कीती सी। इस मसले उत्ते साडी फेसबुक उत्ते बहुत सारे कमेंट्स आए ने। अमनप्रीत सिंह दा ख्याल है कि मीडिया नूं इस तरह के लच्चर अते अश्लील गाणियां बारे हर कोई हल लभण की कोशिश करनी चाहिए है। एक गायक 15 साल की लड़की बारे गल करता है तो दूसरा बलात्कारी होने का दावा करता है। ये सोसाइटी वास्ते बहुत मंदभागी गल है। पर उन्होंने ये भी कहा है कि उन्होंने फिर भी यह विचार है कि किसी सिंगर के खिलाफ कानूनी कार्रवाई नहीं करनी चाहिए। उधर रविंदर सिंह बराड़ का मानना है कि समाज अनुशासन लियाउण वास्ते कुछ पाबंदियां जरूरी हो जांदियां ने। इस तरह का विचार न्यूयॉर्क तो खुशवंत निज्जर जिन्होंने कल कॉल भी की सी उन्हां दा है। उन्हां हैरानी प्रगट की है कि कुछ लोग कह रहे हैं कि इहो जिहे गायक भी साडी मां बोली की सेवा करते हैं। पर उन्हां पुछया है किहड़ी मां बोली सानूं कहिंदी है कि तुसीं इस तरह के लच्चर और अश्लील गाने गाओ। इहो जिहे गायकां ते पाबंदी उन्हां दे विचार च लगनी चाहीदी है। अजय के थिंड ने लिखिया है कि इस विच कोई शक नहीं कि गायकी नाल पंजाबी जुबान नूं महत्ता मिलती है, पर इहो जिहे गाणियां नाल साडे सभ्याचार नूं भी नुकसान हुंदा है अते सानूं लोड़ है अपने विरसे अते होंद नूं बचाउण दी। रुपिंदर तनोवा ने यह सुझाव दिता है कि टैलीविजन ते की दिखाउणा चाहीदा है ते की नहीं दिखाना चाहिए, इस वास्ते एक बड़ा सख्त रेटिंग मोनिटरिंग सिस्टम होना चाहिए। रुपिंदर जी, वैसे साढ़े इतने केबल एक्ट के अश्लीलता अते नंगापन बारे बड़िया क्लीयर गाइडलाइनस ने, पर फिर गल उत्थे आ जाती है कि लाइन कित्थे खिंची जाए। वे डू यू ड्रॉ द लाइन बिटवीन राइट एंड रोंग। इस तरह कैलगरी कैनेडा तो प्रितपाल धालीवाल का विचार है कि बहुत सारे मुल्कां च पछम सभ्याचार का असर अते प्रभाव वध रहा है। इस करके लिव इन रिलेशनशिप्स अते लव मैरिजेज अपने लोगों च भी देखने को मिलती ने। उन्होंने इस सब का ना समाजिक अत्याचार दिता है अते क्या है कि इस सब का हल है अरेंज्ड मैरिजेज। प्रितपाल जी, मेरा ख्याल है कि बहुत सारे लोग तुहाडे नाल सहमत नहीं होणगे, ना ही जो तुसी समाज बारे क्या है उसनों तुसी अतवाद का ना दिता है, शायद ये भी सही नहीं है। अरेंज मैरिजेज इस सब का हल किवें है ये सानू कोई समझ नहीं आई। जिवें तुहानू पता ही है कि भावें मैरिज अरेंज्ड होवे जां अपनी मर्जी नाल होवे कई वार सही बैठ जाती है तो कई वार नहीं। शायद आपां इन्हां मसलियां उत्ते कोई स्वीपिंग स्टेटमेंट नहीं दे सकते। सिडनी ऑस्ट्रेलिया तो संतोख सिंह जिहड़े सानू रेगूलरली कॉल भी करते रहिंदे उन्हां दा मानना है कि जे सही नीति अपनाई जाए तो डिमांड दे विच भी बदलाव लिया जा सकता है। उन्हें बहुत वधिया उदाहरण दिता, गुरु नानक देव जी उन्हें दस्या कि जदों मक्का हो के बगदाद गए सन तो उस वेले उतों के दस्तगीर ने गाउण वजाउण ते पाबंदी लाई हुई सी। तुहानू पता ही है इस्लामिक कंट्री उन्हां दिनां दे विच काफ़ी गाउण वजाउण ते पाबंदी हुंदी सी, पर जदों सतगुरु ने वाहिगुरू की प्रशंसा च गाउणा शुरू किया तो दस्तगीर ने भी गाउण वजाउण प्रति अपना नज़रिया बदल लिया सी। भावे है कि जे असी चाहिए तो समाज दियां आदतां च बदलाव लिया जा सकता है। संतोख जी, तुसीं बिल्कुल ठीक किया। जिवें आपां कल गल कीती सी कि गायकां दे खिलाफ़ एक्शन लैण दी बजाए लोड़ है कि अपने विच ही आपां
बदलाव लियाइए। अजकल दी नौजवान पीढ़ी दे जिहड़े हार्टथ्रॉब ने हनी सिंह या फिर आपां दलजीत दोसांझ दी गल करिए, इन्हां वर्गे गायकां दी इस वेले तुहानूं पता ही है बहुत डिमांड है, बच्चे इन्हां नूं पसंद करदे ने, उन्होंने कुछ चंगे गीत भी गाए ने। आपां हनी सिंह दी गल कर रहे सी, उन्होंने कुछ गाणियां उपर काफ़ी गाणियां दे विच उपर विवाद भी इस वेले छिड़िया होया। उन्हां दा एक गाणा वा ब्राउन रंग, एक होर गाणा वा डोप शोप, इन्हां ते कई विचार लोगों ने अपने डिफरेंट टाइप के विचार रखे ने। इत्थे मैं भी कहना चाहुंदा कि जिहड़ा गाणा है मैं हूँ बलात्कारी, इस बारे ये हाली कलैरिटी नहीं हैगी कि ये गाणा किन्ने गाया। हनी सिंह ने साफ किया कि उसने एक गाणा नहीं गाया। एक होर सिंगर, मशहूर सिंगर ने जैजी बी, उन्होंने भी इस गल की हिमायत की है कि ये हनी सिंह ने गाणा नहीं गाया। उन्होंने कहा कि यह गाणा किसी पाकिस्तानी सिंगर ने गाया सी। हुणे पता नहीं कि इस गाने वास्ते हनी सिंह का नाँ क्यों वजन लग पिया। इत्थे मैं यह भी कहना चाहुंदा हाँ कि काफ़ी हिंदी गाने अते बॉलीवुड नंबर्स जिहड़े आपां टैलीविजन ते वेखदे हाँ, उन्हां च जिहड़े कई जेस्चर्स हुंदे आ बड़े इतराज़ योग ने, पर यह पता नहीं ये सेंसर बोर्ड ने इहनां नूं किवें क्लीयर करता। पर नाल नाल ये भी कहना बनता है कि सानूं इहो जिही कोई सख्ती नहीं करनी चाहीदी जिस नाल क्रिएटिव एक्टिविटी यानी रचनात्मक कामकाज दे विच कोई रुकावट पवे। असीं आप इसे मीडियम नाल संबंध रखते हैं, सो इस करके इहो जिहियां पाबंदियां जिहड़ियां वा जे आपां लावांगे ते क्रिएटिव एक्टिविटी जिहड़ी आ उहदे ते जरूर फर्क पऊगा। साडे नाल कुछ कॉलर जुड़े ने, आओ सुनते हैं उन्हां दे की विचार ने। हैलो, हैलो, हाँ जी, कित्थों बोल रहे तुसीं? भाई मैं यूएसए तो यूनियन सिटी कैलिफोर्निया तो बोलदा जी। कौन बोल रहे तुसीं? भाई मैं गुरजीत थ्याड़ा बोलदा। हाँ जी, हाँ जी, गुरजीत थ्याड़ा जी, तुहाडी ईमेल भी आई सी, बहुत बहुत धन्यवाद, स्वागत है तुहाडा शो दे विच, दसो की कहना चाहुंदे जी। थैंक यू ਭਾਜੀ, ਮੈਂ ਗੱਲ ਤਾਂ ਕਰਨੀ ਸੀ, ਮੈਂ ਥੋੜਾ ਲੇਟ ਹੋ ਗਿਆ, ਜਦੋਂ ਪਗੜੀ ਦੀ ਗੱਲ ਚੱਲ ਰਹੀ ਸੀ ਪਹਿਚਾਣ ਦੀ, ਮੈਂ ਉਹਦੇ ਬਾਰੇ ਗੱਲ ਕਰਨੀ ਸੀਗੀ। ਹਾਂਜੀ ਦੱਸੋ, ਕੋਈ ਗੱਲ ਨਹੀਂ, ਆਪਾਂ ਖੁੱਲੇ ਵਿਚਾਰ ਰੱਖਦੇ ਹਾਂ ਇੱਥੇ, ਤੁਸੀਂ ਪਗੜੀ ਦੀ ਗੱਲ ਅੱਜ ਵੀ ਕਰ ਸਕਦੇ, ਦੱਸੋ। ਹਾਂਜੀ, ਇੱਦਾਂ ਹੈ ਕਿ ਤੁਸੀਂ ਗੱਲ ਕਰ ਰਹੇ ਸੀਗੇ ਕਿ ਜਿਹੜੀ ਪੰਜਾਬੀਆਂ ਦੀ ਪਹਿਚਾਣ ਬਣਾਉਣੀ ਆ, ਇੱਥੇ ਇੱਧਰ ਕਈ ਬਹੁਤ ਆਪਣੇ ਪੰਜਾਬੀ ਵੀਰ ਆ ਜਿਹੜੇ ਪ੍ਰੋਪਰ ਪੱਗ ਨਹੀਂ ਬੰਨਦੇ ਉਹ। ਅੱਛਾ, ਉਹ ਟਾਈਮ ਸੇਵ ਕਰਨੇ ਨੂੰ ਸਿਰਫ ਪਟਕਾ ਸਿਰ ਤੇ ਬੰਨ ਕੇ ਬਾਹਰ ਚਲ ਜਾਂਦੇ। ਜੇ ਇੰਡੀਆ ਵਿੱਚ ਹੋਵੇ ਤਾਂ ਉਹ ਹੋਰ ਗੱਲ ਹੋ ਜਾਂਦੀ ਹੈ, ਜੇਲੇ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਰਹਿੰਦੇ ਆ ਜਾਂ ਤਾਂ ਉਹ ਪ੍ਰੋਪਰ ਪੱਗ ਬੰਨ ਕੇ ਜਾਓ ਜੀ, ਜਾਂ ਫਿਰ ਤੁਸੀਂ ਟੋਪੀ ਲੈ ਕੇ ਜਾਓ। ਜੇਲੇ ਤੁਸੀਂ ਪਰਨਾ ਬੰਨ ਕੇ ਜਾਂ ਥੋੜੀ ਤਾਂ ਕੰਨ ਤੋਂ ਬੰਨ ਕੇ ਜਾਂਦੇ, ਆਬਵੀਅਸਲੀ ਤੁਸੀਂ ਉਹ ਮੁਸਲਮਾਨ ਜਿੱਦਾਂ ਪੁਰਾਣੇ ਸਾਲ ਚ ਉੱਪਰ ਦੇ ਪੱਗ ਬੰਨਦੇ ਸੀ ਉਸ ਤਰ੍ਹਾਂ ਦੇ ਲੱਗਦੇ ਆ ਜੀ। ਬਹੁਤ ਬਹੁਤ ਪੰਜਾਬੀ ਵੀਰ ਆ ਇੱਥੇ ਜਿਹੜੇ ਪ੍ਰੋਪਰ ਪੱਗ ਨਹੀਂ ਬੰਨਦੇ, ਉਹ ਸਿਰਫ ਪਰਨਾ ਬੰਨ ਕੇ ਚਲ ਜਾਂਦੇ ਬਾਹਰ। ਜੇਲੇ ਤੁਸੀਂ ਗੋਰਿਆਂ ਦੇ ਸਟੋਰ ਨੂੰ ਕਿਤੇ ਜਾਂਦੇ ਆ, ਉਸੇ ਵੇਲੇ ਆਡ ਲੱਗਦਾ ਬਹੁਤ ਉਹ। ਇਸ ਕਰਕੇ ਮੈਂ ਤੁਹਾਡੇ ਪ੍ਰੋਗਰਾਮ 'ਤੇ ਲਿਆਉਣਾ ਚਾਹੁੰਦਾ ਸੀ ਕਿ ਜਿਹੜੇ ਮੇਰੇ ਵੀਰ ਅੱਧੀ ਪੱਗ ਬੰਨ ਕੇ ਜਾਂ ਪਰਨੇ ਬੰਨ ਕੇ ਬਾਹਰ ਜਾਂਦੇ ਆ, ਉਹ ਬੈਟਰ ਕੇ ਜਾਂ ਤਾਂ ਪੂਰੀ ਪੱਗ ਬੰਨ ਕੇ ਜਾਣ ਜਾਂ ਫਿਰ ਟੋਪੀ ਲੈ ਲੈਣ। ਗੁਰਜੀਤ ਜੀ, ਤੁਸੀਂ ਬਿਲਕੁਲ ਠੀਕ ਕਿਹਾ। ਦੇਖੋ, ਇਹ ਸਾਡੇ ਗੁਰੂ ਮਹਾਰਾਜ ਦੀ ਦਸਵੇਂ ਪਾਤਸ਼ਾਹ ਦੀ ਬੜੀ ਮਿਹਰ ਆ ਕਿ ਉਹਨਾਂ ਨੇ ਇੱਕ ਦਸਤਾਰ ਜਿਹੜੀ ਆ ਇਹਦੇ ਨਾਲ ਆਪਣੀ ਕੌਮ ਨੂੰ ਸਜਾਇਆ। ਸੋ ਇਹ ਕੌਮ ਨੂੰ ਦਸਤਾਰ ਦੀ ਇੱਜ਼ਤ ਕਰਨੀ ਚਾਹੀਦੀ ਹੈ, ਔਰ ਬਿਲਕੁਲ ਠੀਕ ਹੈ ਜੇ ਤੁਸੀਂ ਪਗੜੀ ਬੰਨਦੇ ਜੇ ਤਾਂ ਚੰਗੀ ਤਰ੍ਹਾਂ ਪਗੜੀ ਬੰਨ ਕੇ ਜਾਣੀ ਚਾਹੀਦੀ ਹੈ। ਜੇ ਤੁਸੀਂ ਪਰਨਾ ਜਾਂ ਪਟਕਾ ਜਾਂ ਇੱਕ ਹੋਰ ਤਰ੍ਹਾਂ ਦੀ ਪੱਗ ਬੰਨ ਕੇ ਚਲੇ ਜਾਓ, ਜਿਹੜੇ ਲੋਕ ਤੁਹਾਨੂੰ ਸਮਝਣ ਨਾ ਕਿ ਇਹ ਕੌਣ ਨੇ, ਔਰ ਉਹ ਵੀ ਸੋਚਣ ਵੀ ਇਹ ਪਤਾ ਨਹੀਂ ਕਿਸ ਤਰ੍ਹਾਂ ਦੇ ਅਨਟਾਈਡੀ ਜੇ ਲੋਕ ਨੇ, ਆਪਾਂ ਨੂੰ ਜੋ ਵੀ ਆਪਣੀ ਪਹਿਚਾਣ ਆ ਇੱਕ ਟਾਈਡੀ ਪਹਿਚਾਣ ਦੇ ਰੂਪ ਦੇ ਵਿੱਚ ਆਪਾਂ ਨੂੰ ਜਾਣਾ ਚਾਹੀਦਾ ਵਾ, ਔਰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਆਪਣੀ ਸਾਫ਼ ਸੁਥਰੇ ਔਰ ਹਾਈਜੀਨ ਦਾ ਬਹੁਤ ਖਿਆਲ ਰੱਖਣ ਦੀ ਲੋੜ ਆ। ਔਰ ਅਸੀਂ ਬਹੁਤ ਸੋਹਣੀ ਦਸਤਾਰ ਬੰਨ ਕੇ ਬਾਹਰ ਜਾਈਏ। ਦਸਤਾਰ ਬੰਨਣ ਦੇ ਕਈ ਡਿਫਰੈਂਟ ਤਰੀਕੇ ਹੁੰਦੇ ਆ, ਉਹ ਬੰਦਾ ਆਪਣਾ ਤਰੀਕਾ ਜਿਹੜਾ ਵੀ ਚਾਹੇ ਉਹ ਅਪਣਾ ਸਕਦਾ ਵੇ, ਬੰਦੇ ਨੂੰ ਆਪਣੀ ਖੁੱਲ੍ਹ ਹੁੰਦੀ ਆ, ਪਰ ਜਿਹੜਾ ਵੀ ਤਰੀਕਾ ਅਪਣਾਵੇ ਉਹਦੇ 'ਚ ਕੁਝ ਮਿਹਨਤ ਜ਼ਰੂਰ ਕਰਨੀ ਚਾਹੀਦੀ ਆ। ਗੁਰਜੀਤ ਜੀ, ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ। ਇੱਕ ਹੋਰ ਕਾਲਰ ਆ, ਆਓ ਸੁਣਦੇ ਹਾਂ ਕੀ ਕਹਿੰਦੇ ਨੇ। ਹੈਲੋ, ਹੈਲੋ ਜੀ, ਹਾਂਜੀ, ਕੌਣ ਬੋਲ ਰਹੇ ਤੁਸੀਂ? ਮੈਂ ਕਸ਼ਮੀਰ ਸਿੰਘ ਝੂਟੀ ਯੂਨੀਵਰਸਿਟੀ ਤੋਂ ਬੋਲ ਰਿਹਾ ਜੀ। ਹਾਂਜੀ ਕਸ਼ਮੀਰ ਸਿੰਘ ਜੀ, ਦੱਸੋ ਕੀ ਕਹਿਣਾ ਚਾਹੁੰਦੇ ਜੀ, ਸਵਾਗਤ ਹੈ ਤੁਹਾਡਾ ਸ਼ੋਅ ਦੇ ਵਿੱਚ। ਹਾਂਜੀ ਸੰਧੂ ਸਾਹਿਬ, ਮੈਂ ਤਾਂ ਇਹੋ ਕਹਿਣਾ ਚਾਹੁੰਦਾ ਹਾਂ ਜੀ ਜੀ, ਜੋ ਮਾੜੀ ਗਾਣੇ ਆ ਰਹੇ, ਜ਼ਰੂਰ ਤੋਂ ਜ਼ਿਆਦਾ ਮਾੜੇ ਡਿੱਗੇ ਹੋਏ ਗਾਣੇ ਆ ਰਹੇ ਆ, ਇਹਨਾਂ ਵਾਸਤੇ ਕਿਸੇ ਦਾ ਸੈਂਸਰ ਬੋਰਡ ਹੋਣਾ ਚਾਹੀਦਾ। ਅੱਛਾ, ਹਾਂ ਉਹ ਮਤਲਬ ਵੇਖ ਕੇ ਕੋਈ ਰਿਲੀਜ਼
कैसेट रिलीज़ होंगी है या सीडी रिलीज वो देखने पहले भी कोई जरूर तो जाने पे वो गाना तय नहीं था जी बिल्कुल ये हुण क्योंकि ये चर्चा ये ते छिड़ गई आ मेरे ख्याल ये ते कोई ना कोई रेगुलेशन जरूर होर भी रेगुलेशन आनी कुछ रेगुलेशन ऑलरेडी हैं इत्थे पर कुछ शायद होर भी रेगुलेशन आनगियां कश्मीर जी ये दसो भी तुसी यूबा सिटी च रहिंदे जी किन्ने साल हो गए तुहानू उत्थे रहिंदिआं नूं मैनू रहिंदे जी इत्थे 12 साल हो गए आ अच्छा ते इत्थे तुसी कित्थों गए जे अमेरिका दे विच मैं हुशियारपुर जिले दे कोल पिंड बुटोला उत्थों गया जी अच्छा सो कामकार अपना चंगा चल रहा जी उत्थे बाबे जी बड़ी कृपा जी बहुत बहुत मेहरबानी जी तुसी साडे नाल जुड़े अपने विचार साडे नाल सांझे कीते एक होर कॉलर ने और सुन दिया की कहंदे ने हैलो हैलो सत श्री अकाल जी सत श्री अकाल जी भाई मैं ना प्रतपाल धालीवाल जी मैं तुच मेरी ईमेल हां जी हुणे तुहाडा जिक्र भी होके हटिया प्रतपाल जी हां जी दसो हां जी तुसी कहंदे सी मैनूं अरेंज मैरिज बारे भी उसनूं समझ नहीं लगी रे नहीं समझ तो लगी है पर मेरे ख्याल तुहाडे नाल काफ़ी लोग सहमत नहीं होणगे कि सिर्फ अरेंज मैरिज ही इन्हां सब प्रॉब्लम्स दा दी हल आ ਜਿਹੜਾ ਆਪਣਾ ਮੈਰਿਜ ਆ ਉਹ ਬੇਸ ਹੈਗਾ ਆਪਣੇ ਸੋਸ਼ਲ ਸਿਸਟਮ ਦਾ ਜਿਹੜੀਆਂ ਪ੍ਰੋਬਲਮਸ ਆ ਜਾਂ ਸੋਲੂਸ਼ਨਸ ਹੈਗੇ ਰਾਈਟ ਜੀ ਆਪਾਂ ਉਹਨੂੰ ਸੀਰੀਅਸ ਨਹੀਂ ਲੈ ਰਹੇ ਅੱਜ ਕੱਲ ਮੈਂ ਵੀ ਇੱਥੇ ਕੈਲਗਰੀ ਵੀ ਟਾਕ ਸ਼ੋ ਕ੍ਰੀਏਟ ਕੀਤੇ ਸੀ ਮੰਨਦੇ ਨਹੀਂ ਸੀ ਕਹਿੰਦੇ ਨਹੀਂ ਵੀ ਇਹ ਕੋਈ ਸੈਂਸ ਨਹੀਂ ਬਣਦੀ ਹਨ ਹਾਂ ਹਾਂ ਪਰ ਜਿਹੜਾ ਜਿੱਦਾਂ ਆਪਣੇ ਜੋ ਬਲਗੈਰਿਟੀ ਆਪਾਂ ਕਹਿੰਦੇ ਆ ਰਾਈਟ ਜੀ ਵੀ ਹੁਣ ਜਦੋਂ ਲਵ ਜਾਂ ਲਵ ਮੈਰਿਜ ਦਾ ਉਹ ਪਾਰਟ ਹੈਗਾ ਜਿਹੜੀ ਬਲਗੈਰਿਟੀ ਐਂਡ ਫੈਸ਼ਨ ਤੇ ਐਂਟਰਟੇਨਮੈਂਟ ਜੀ ਉਹ ਅੱਗੇ ਜੋ ਜਿਹਦੇ ਆਪਣੇ ਅੱਗੇ ਅਰੇਂਜ ਮੈਰਿਜ ਹੁੰਦੀ ਸੀ ਆਪਣੇ ਜਿਹੜੇ ਪੇਰੈਂਟ ਆਪਾਂ ਨੂੰ देखो प्रितपाल जी ये लव मैरिज और अरेंज मैरिज लिव इन रिलेशनशिप्स ये आप किसी दिन दोबारा चर्चा जरूर करांगे वैसे देखो हुण समाज दे विच बदलाव आ रहा वा एजुकेशन लैवल हुण वध गए आ बच्चे बच्चियां जिहड़े आ उह हुण सारे कॉलेज जांदे आ यूनिवर्सिटीज़ जांदे आ उस तों बाद उह जॉब्स करदे आ काम काज इकट्ठे करदे आ और कई वार उहनां नूं एक दूजे नाल प्यार हो जांदा वा उह एक दूजे नूं चंगा समझदे आ इस करके आपां इह कह दईए भी इह जिहड़ियां अपनी मर्जी नाल विआह इह ठीक नहीं है इह भी शायद इह गल नाल बहुत लोग सहमत नहीं होणगे जो मैं दस्सिया भी समाज बदल रहा वा मैं इस चीज़ के हक के विच ते नहीं पर तुहानूं पता ही आ कि कई थावां ते हुण सेम सैक्स दीआं मैरिजिज़ भी हो रही ने वह भी एक्सैप्ट कीतीआं जा रही वे समाज के विच भावें आपां इहदे नाल सहमत होइए जां ना होइए पर पॉइंट इह आ भी इह हुण समाज के विच बदलाव आ रहा वा और इन्हां चीज़ां नूं एक्सैप्ट कीता जा रहा वा सो इस करके आपां इत्थे अरेंज मैरिज के उत्ते ना फसे रहीए क्योंकि ये गांह दी गांह जनरेशन जिहड़ी आ बदल रही आ और वो अपनी समाज को किस डायरेक्शन दे विच लैके जाना चाहुंदी आ एक जिहड़ी पीढ़ी आ उहनां दे अपने विचार ने अगली पीढ़ी दे अपने विचार ने पर फिर भी मेरे ख्याल क्योंकि तुसीं अरेंज मैरिज की गल की आ अरेंज मैरिज के पक्ष तुसीं गल की आ अरेंज मैरिज भी कई बार बहुत कामयाब हो जाती है साडे जिहड़े वड्डियां दी वडेरियां दी बजुर्गां दी जिहड़ी मैरिजिज सी वेखो किन्नियां कामयाब सी सोसाइटी बड़ी वधिया चलदी सीगी पर जिवें मैं कहा समाज दे विच बदलाव आ रहा वा खैर इहदे ते मैनूं पूरी आस आ कि इहदे ते होर लोग भी अपने विचार और नौजवान पीढ़ी के लोग अपने विचार ये रखे जिमें आपको पता ही है कई बार वो पुराने जमाने से जो मैरिजिज़ हो जाए सी किसी मुंडा लड़की लड़का जोड़ा एक दूसरे को वेखते नहीं सी सिर्फ फोटो वेखते सी कई बार फोटो भी नहीं सी वेखते और कई यहोजे मैं माफ़ करना कहना नहीं चाहिए पर कई यहोजे परिवार से कई पेरेंट्स से जोड़े किसी ना किसी लालच के अपने बच्चों की गांह शादी किसी तरीके कर देंगे सके और मैरिजिज़ कई बार सक्सैसफुल नहीं होंगे इस तरह कई लव मैरिजिज़ भी सक्सैसफुल नहीं है सो ये आपां एक स्वीपिंग जी स्टेटमेंट जिवें किया आपां नहीं दे सकते पर मैं होर अपने सज्जना मित्रां दे विचार भी इहदे ते जरूर जानना चाहूँगा बहुत बहुत धन्यवाद एक होर कॉलर ने और सुनदे हां की कहिंदे ने हैलो हैलो यस हाय सत श्री अकाल जी सत श्री अकाल जी कौन बोल रहे तुसीं
प्रभजोत कौर फ्रॉम न्यूयॉर्क। हाँ जी प्रभजोत कौर जी, बहुत बहुत स्वागत है शो दे विच, दसो की कहना चाहते जी। थैंक यू सो मच। एज फार एज आई अंडरस्टैंड आज का टॉपिक है जरा गलत लिरिक्स ऑफ सॉन्ग्स दे राइट पंजाबी सॉन्ग। यस वेल फर्स्ट ऑफ ऑल आई वुड जस्ट लाइक टू से सोचो जेडियो गाने गा रहे हैं इट्स देयर बिजनेस एंड एट द एंड ऑफ द डे दे हैव टू डू व्हाट बेटर फॉर देयर बिजनेस जिन्ना नु उन्ना जिस चीज नु उन्ना दे विच प्रॉफिट हुंदा वा That's what they do. And at the end of the day, it depends on us. Sade viewers te depend karda va. So if you listen to bad songs, then it's because, and that's what's leading them to sing more. Je assi hi galat gaane sunange, tahi oh galat gaane jyada gaange, because oh jyada vikda, that's it. Bilkul, bilkul, Prabhjot, tusi theek kiya, ki jede ek... जिवें हर चीज़ का एक अजकल कारपोरेट कल्चर आ गया बिजनेस बन गया वा सो गाणियां दा भी एक बिजनेस आ जे असीं सुनदे आ जे उन्हां दी डिमांड आ ते ओह होर गाने बनदे आ होर लोकी उन्हां नूं गाउंदे आ और जे असीं एज व्यूअर्स असीं उन्हां दे गाणियां दी डिमांड नहीं रखांगे ते ओह गाने अपने आप ही बनणो बंद हो जाणगे। बिल्कुल तुसीं ठीक किया। प्रभजोत किन्ने साल हो गए तुहानूं न्यूयॉर्क च रहिंदे आ? आई बीन लिविंग हियर फॉर ऑलमोस्ट 10 इयर्स। ऑलमोस्ट 10 इयर्स। हाँ जी। डू अ लॉट ऑफ अदर पीपल वो भी ਤੁਹਾਡੇ ਨਾਲ ਇਸੇ ਵਿਚਾਰਾਂ ਦੇ ਨਾਲ ਸਹਿਮਤ ਨੇ? ਵੈਲ ਬਿਕਾਜ਼ ਜਿੱਥੇ ਹੁਣ ਅਸੀਂ ਨਿਊਯਾਰਕ ਰਹਿੰਦੇ ਆ ਯੂ ਹੈਵ ਅ ਲੋਟ ਆਫ ਪੀਪਲ ਕਿ ਜਿਹੜੇ ਇੱਥੋਂ ਦੇ ਜੰਮੇ ਪਲੇ ਆ ਐਂਡ ਯੂ ਆਲਸੋ ਹੈਵ ਅ ਲੋਟ ਆਫ ਪੀਪਲ ਕਿ ਜਿਹੜੇ ਰੀਸੈਂਟਲੀ ਆ ਕੇ ਇੱਥੇ ਰਹਿੰਦੇ ਆ ਜੀ। ਸੋ ਯੂ ਹੈਵ ਅ ਵੈਰਾਈਟੀ ਆਫ ਐਜੂਕੇਟਿਡ ਐਂਡ ਅਨਐਜੂਕੇਟਿਡ ਪੀਪਲ ਐਂਡ ਡਿਫਰੈਂਸ ਬਹੁਤ ਦਿਖਦਾ ਵਾ ਬਿਕਾਜ਼ ਜਿਹੜੇ ਐਜੂਕੇਟਿਡ ਆ ਬੇਸਿਕਲੀ They like to listen to cultured music. They like to listen to good lyrics. For example, Gurdas Mann, Sinder Sartaaj. Bahut huge fan following hai itthe unnan di. And then there's also younger generation bhi hai jo jidda Honey Singh and all these singers. They want to listen to them. Yes. So you see both of them. Bilkul, mere khayal aapan nu, mere khayal ek dusre nu space deni chahidi hai. कि आप कई बार जो आप वड्डियां दी सोसाइटी होइए उन्होंने ग्रुप बैठे हुए तो शायद उन्होंने ही आपां नूं तवज्जो देनी चाहिए है उन्होंने गाने भी सुनने चाहिए आ और यंगस्टर्स तो आपां नूं पता ही आ कि वो जिथे एक जिहड़ा रैप म्यूजिक पॉप म्यूजिक जिथे गाने टैप चंगा हुंदा उत्थे उन्हूं पसंद करते सुनना। बिल्कुल आई थिंक वी नीड टू अंडरस्टैंड ईच अदर। वैसे तुहाडे जिहड़े पेरेंट्स आ वो इत्थों कित्थों किहड़ी जगह तो बिलोंग करते आ? माय फादर दे आर फ्रॉम हरियाणा। ओके ओके। आवाज आ रही जी? बिल्कुल दसो कौन बोल रहे? हां जी शेरगिल जी, दसो की कहना चाहते जी? ਅੱਜ ਦੇ ਟੌਪਿਕ ਤੇ ਬਸ ਥੋੜਾ ਜਿਹਾ, ਇੱਕ ਤਾਂ ਮੈਂ ਪਹਿਲਾਂ ਭਾਈ ਸਾਹਿਬ ਨੇ ਕਿਹਾ ਜਿਹੜਾ ਕਿ ਸੈਂਸਰ ਬੋਰਡ ਹੋਣਾ ਚਾਹੀਦਾ, ਮੈਂ ਇਹਦੇ ਨਾਲ ਸਹਿਮਤ ਹਾਂ ਕਿ ਸੈਂਸਰ ਬੋਰਡ ਜ਼ਰੂਰ ਹੋਣਾ ਚਾਹੀਦਾ ਜੀ, ਤਾਂ ਕਿ ਗਾਣਿਆਂ ਨੂੰ ਸਕਰੂਟਨਾਈਜ਼ ਕੀਤਾ ਜਾਵੇ, ਦੇਖਿਆ ਜਾਵੇ ਕਿਹੜੇ ਪਰਿਵਾਰ 'ਚ ਬਹਿ ਕੇ ਦੇਖਣ ਵਾਲੇ ਆ, ਯੂ ਨੋ ਦ ਵਨਸ ਵਿਚ ਡੋਂਟ, ਦੇ ਸ਼ੁੱਡ ਬੀ ਸਕਰੂਟਨਾਈਜ਼ ਅਕੋਰਡਿੰਗਲੀ। ਨੰਬਰ 2 ਮੈਨੂੰ ਲੱਗਦਾ ਕਿ ਜਿਹੜੇ ਚੈਨਲਸ ਹੈ ਉਹਨਾਂ ਨੂੰ ਵੀ ਟਾਈਮ ਰੱਖਣਾ ਚਾਹੀਦਾ ਕਿ ਜਿਹੜੇ ਕੋਈ ਇੱਦਾਂ ਦੇ ਗਾਣੇ ਆ ਜਾਂ ਇੱਦਾਂ ਦੇ ਪ੍ਰੋਗਰਾਮ ਹੈ ਵਿਚ ਆਰ ਓਬਜੈਕਸ਼ਨੇਬਲ, ਉਹ ਕੋਈ 10 ਵਜੇ ਜਾਂ 11 ਵਜੇ ਤੋਂ ਬਾਅਦ ਲੇਟ ਰਾਤ ਨੂੰ ਦਿਖਾਉਣੇ ਚਾਹੀਦੇ ਆ, ਸੋ ਦੈਟ ਪੀਪਲ ਹੂ ਵਾਂਟ ਟੂ ਵਾਚ ਇਟ ਦੇ ਕੈਨ ਵਾਚ ਇਟ, ਕਿਉਂਕਿ ਸਾਡੇ ਬੱਚੇ ਮੇਰੀ ਬੇਟੀ ਛੋਟੀ ਹੈ, ਵੀ ਵਾਂਟ ਹਰ ਟੂ ਗੈਟ ਹਰ ਐਸੋਸੀਏਟਡ ਵਿਦ ਆਪਣੇ ਕਲਚਰ ਨਾਲ, ਆਪਣੀ ਭਾਸ਼ਾ ਨਾਲ, ਰਾਈਟ? ਉਹ ਕਰਨ ਲਈ ਕਈ ਵਾਰੀ ਬੱਚੇ ਮਤਲਬ ਪੁੱਛਦੇ ਕੀ ਹੋਇਆ ਕੀ ਨਹੀਂ, ਇਨਕੁਇਜ਼ੀਟਿਵ ਜਨਰੇਸ਼ਨ ਹੈ ਜੀ। ਐਂਡ ਸੋ ਬਸ ਇੰਨੀ ਬੇਨਤੀ ਹੈ ਕਿ ਜੇ ਚੈਨਲ ਵਾਲੇ ਹੀ ਕਰ ਲੈਣ ਕਿ ਹਾਂ ਵੀ ਇਹ ਇੱਦਾਂ ਦੇ ਗਾਣੇ ਆਪਾਂ ਲੇਟ ਦਿਖਾਉਣੇ ਆ, ਸੋ ਦੈਟ ਵਿਲ ਹੈਲਪ ਅ ਲੋਟ। ਬਿਲਕੁਲ ਜੀ, ਇੱਕ ਲਿਮਿਟਿਡ ਤਰੀਕੇ ਦੀ ਰੈਗੂਲੇਸ਼ਨ ਜ਼ਰੂਰ ਹੋਣੀ ਚਾਹੀਦੀ ਆ। ਜਿਵੇਂ ਆਪਾਂ ਵੇਖਿਆ ਕਿ ਈਵਨ ਆਪਣੇ ਯੂਟਿਊਬ ਦੇ ਉੱਤੇ ਵੀ ਕੁਝ ਰੈਗੂਲੇਸ਼ਨਸ ਹੈਗੀਆਂ ਵਾ, ਮਤਲਬ ਜੇ ਤੁਸੀਂ 18 ਸਾਲ ਤੋਂ ਵੱਧ ਜੇ ਤਾਂ ਤੁਸੀਂ ਇੱਕ ਪਰਟੀਕੁਲਰ ਟਾਈਪ ਦਾ ਜਿਹੜਾ ਲਿਟਰੇਚਰ ਆ ਜਾਂ ਉਹਦੇ ਵੀਡੀਓ ਵੇਖ ਸਕਦੇ ਜੇ, ਕੁਝ ਰੈਗੂਲੇਸ਼ਨ ਜ਼ਰੂਰ ਹੋਣੀ ਚਾਹੀਦੀ ਆ। ਪਰ ਬਹੁਤ ਸਖਤ ਪਾਬੰਦੀ ਆਪਾਂ ਨੂੰ ਸਰਕਾਰ 'ਤੇ ਵੀ ਨਹੀਂ ਛੱਡਣੀ ਚਾਹੀਦੀ, ਸਮਾਜ ਵੱਲੋਂ ਇਹ ਪਾਬੰਦੀਆਂ ਲੱਗਣੀਆਂ ਚਾਹੀਦੀਆਂ। ਜੇ ਕੋਈ ਕਮੇਟੀ ਵੀ ਬਣੇ ਤਾਂ ਉਹ ਸਮਾਜ ਦੀ ਕਮੇਟੀ ਹੋਣੀ ਚਾਹੀਦੀ। ਪਿੱਛੇ ਜੇ ਹਾਈਕੋਰਟ ਨੇ ਸਰਕਾਰਾਂ ਨੂੰ ਹਦਾਇਤ ਦਿੱਤੀ, ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਨੂੰ, ਕਿ ਤੁਸੀਂ ਇਹ ਸਿੰਗਰਸ ਦੇ ਖਿਲਾਫ਼ ਐਕਸ਼ਨ ਲਓ, ਮੇਰੇ ਖਿਆਲ ਇਹ ਵੀ ਸਹੀ ਨਹੀਂ ਹੋਊ ਕਿਉਂਕਿ ਸਰਕਾਰਾਂ ਕਈ ਵਾਰ ਓਵਰ ਰਿਐਕਟ ਕਰ ਦਿੰਦੀਆਂ। ਜਿਹੜੇ ਲੋਕ ਉਹਨਾਂ ਨੂੰ ਸੂਟ ਕਰਦੇ ਆ, ਕਈ ਸਿੰਗਰ ਸਰਕਾਰਾਂ ਦੇ ਨਾਲ ਜੁੜੇ ਆ, ਕਈ ਸਿੰਗਰ ਜਿਹੜੇ ਦੂਜੀਆਂ ਪਾਰਟੀਆਂ ਨਾਲ ਜੁੜੇ ਆ,
ਸੋ ਸਰਕਾਰਾਂ ਕੀ ਕਰਨ ਲੱਗ ਪੈਂਦੀਆਂ ਕਈ ਵਾਰਾਂ ਵੀ ਦੂਜੇ ਸਿੰਗਰਸ 'ਤੇ ਪਾਬੰਦੀ ਲਾ ਦੇਣਗੇ ਕਿਉਂਕਿ ਜਿਵੇਂ ਹੁਣੇ ਇੱਕ ਬੱਚੀ ਨੇ ਵੀ ਕਿਹਾ ਕਿ ਇੱਕ ਬਿਜ਼ਨਸ ਬਣਿਆ ਵਾ ਸੋ ਕੁਝ ਸਿੰਗਰਸ ਦਾ ਬਿਜ਼ਨਸ ਪ੍ਰਮੋਟ ਕਰਨ ਵਾਸਤੇ ਸਰਕਾਰਾਂ ਉਹਨਾਂ 'ਤੇ ਪਾਬੰਦੀ ਲਾ ਦੇਣਗੀਆਂ ਅਤੇ ਉਹਨਾਂ 'ਤੇ ਪਾਬੰਦੀ ਹਟਾ ਦੇਣਗੀਆਂ ਅਤੇ ਦੂਜਿਆਂ 'ਤੇ ਪਾਬੰਦੀ ਲਾ ਦੇਣਗੀਆਂ ਸੋ ਇਸ ਕਰਕੇ ਸ਼ਾਇਦ ਜੇ ਕੋਈ ਪਾਬੰਦੀ ਲੱਗਣੀ ਵੀ ਚਾਹੀਦੀ ਆ ਰੈਗੂਲੇਸ਼ਨ ਵੀ ਚਾਹੀਦੀ ਆ ਅਤੇ ਜਾਂ ਸੈਂਸਰ ਬੋਰਡ ਜਾਂ ਕੋਈ ਸਮਾਜ ਦੀ ਕਮੇਟੀ ਹੋਵੇ ਜਿਹੜੀ ਇਹ ਰੈਗੂਲੇਸ਼ਨਸ ਕਰੇ ਸਰਕਾਰ ਨਹੀਂ ਕਿਉਂਕਿ ਸਰਕਾਰ ਜਿਹੜੀ ਆ ਉਹ ਆਪਣੇ ਤਰੀਕੇ ਦੀ ਪਾਬੰਦੀ ਲਾਉਂਦੀ ਆ ਔਰ ਉਹ ਕਈ ਵਾਰਾਂ ਲੋਕਾਂ ਦੇ ਹਿੱਤ 'ਚ ਨਹੀਂ ਹੁੰਦੀ ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ ਇੱਕ ਹੋਰ ਕਾਲਰ ਆ ਉਹ ਸੁਣਦੇ ਕੀ ਕਹਿੰਦੇ ਆ ਹੈਲੋ ਹੈਲੋ ਯੈਸ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੌਣ ਬੋਲ ਰਹੇ ਕਿੱਥੋਂ ਬੋਲ ਰਹੇ ਮੈਂ ਜੀ ਸਮੀਤ ਸਿੰਘ ਬੋਲ ਰਿਹਾ ਡੇਟਨ ਓਹਾਇਓ ਤੋਂ ਹਾਂਜੀ ਸਮੀਤ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਦੱਸੋ ਵੈਲ ਗਾਣਿਆਂ ਦੇ ਇਸ ਤਰ੍ਹਾਂ ਕਿ ਮੈਂ ਤੇ ਐਕਚੁਅਲੀ ਪਹਿਲਾਂ ਪੰਜਾਬੀ ਗਾਣੇ ਸੁਣਦਾ ਸੀ ਹੁਣ ਤੇ ਬੰਦ ਕੀਤੇ ਆਈ ਥਿੰਕ ਉਹਨਾਂ ਨੇ ਵਧੀਆ ਆਈਡੀਆ ਦੱਸਿਆ ਕਿ ਇੱਕ ਤੇ ਰੇਟਿੰਗ ਇਹਨਾਂ ਨੂੰ ਗਾਣਿਆਂ ਦੇ ਕਰ ਦੇਣੀ ਚਾਹੀਦੀ ਜਿੱਦਾਂ ਮੂਵੀਜ਼ ਤੇ ਰੇਟਿੰਗ ਹੁੰਦੀ ਹੈ ਜੀ ਤੇ ਉਸ ਤਰ੍ਹਾਂ ਥੋੜਾ ਸੈਕਿੰਡਲੀ ਜਦੋਂ ਉੱਥੇ ਪ੍ਰੋਗਰਾਮ ਕੋਈ ਆਉਂਦਾ ਚੈਨਲ ਤੇ ਜਿੱਦਾਂ ਦਰਬਾਰ ਹਰਿਮੰਦਰ ਸਾਹਿਬ ਦਾ ਪ੍ਰੋਗਰਾਮ ਆਉਂਦਾ ਪੀਟੀਸੀ ਤੇ ਜੀ ਉਹਦੀ ਸਮਾਪਤੀ ਹੁੰਦੀ ਹੈ ਨਾਲ ਹੀ 1 ਮਿੰਟ ਦੇ ਅੰਦਰ ਆ ਹਨੀ ਸਿੰਘ ਜਾਂ ਕਿਸੇ ਹੋਰ ਦਾ ਗਾਣਾ ਲਗਾ ਦਿੱਤਾ ਜਾਂਦਾ ਪੀਟੀਸੀ ਵੱਲੋਂ ਜੀ ਤੇ ਸਾਰੇ ਬੰਦੇ ਜਿਸ ਤਰ੍ਹਾਂ ਗੱਲ ਕਰ ਰਹੇ ਸੀ ਹੁਣ ਗੁਰਬਾਣੀ ਸੁਣ ਰਹੇ ਹੁੰਦੇ ਨਾਲ ਹੀ ਗਾਣਾ ਆ ਜਾਂਦਾ ਕੋਈ ਵਲਗਰ ਜਿਹਾ ਜੀ ਤੇ ਹਾਰ ਕੇ ਚੈਨਲ ਬੰਦ ਕਰਨਾ ਪੈਂਦਾ ਸੀ ਆਪਣੇ ਬੱਚਿਆਂ ਨੂੰ ਇੱਥੇ ਕਾਲਿਆਂ ਦੇ ਡਾਂਸ ਕਰਦੇ ਗਾਣੇ ਵਿਖਾਉਂਦੇ ਰੈਪ ਵਿਖਾਉਂਦੇ ਆ ਜੀ ਸਾਨੂੰ ਅਮਰੀਕਨ ਚੈਨਲ ਇੱਥੇ ਵਿਖਾਉਣ ਦੀ ਲੋੜ ਹੀ ਨਹੀਂ ਹੈਗੀ ਆਪਣੇ ਬੱਚਿਆਂ ਨੂੰ ਹੁਣ ਸਾਡਾ ਪੰਜਾਬੀ ਚੈਨਲ ਮੋਰ ਵੈਸਟਰਨ ਦੈਨ ਦ ਵੈਸਟ ਹੋ ਗਏ ਨੇ ਹੁਣ ਤੇ ਸੈਕਿੰਡ ਥਿੰਗ ਮੈਂ ਕਹਿਣੀ ਸੀ ਕਿ ਅਸੀਂ ਪਰਸੋਂ ਗੱਲ ਕਿਸੇ ਨੇ ਕੀਤੀ ਸੀ ਏਅਰਪੋਰਟ ਬਾਰੇ ਅੰਮ੍ਰਿਤਸਰ ਏਅਰਪੋਰਟ ਬਾਰੇ ਜੀ ਜੀ ਤੇ ਪਰਸੋਂ ਨਿਊਜ਼ ਆਈ ਸੀ ਆਈ ਡੋਨਟ ਨੋ ਤੁਹਾਡੇ ਚੈਨਲ ਤੇ ਹਲੇ ਆਈ ਕਿ ਨਹੀਂ ਆਈ ਕਿ ਰਾਇਲ ਜੋਰਡੇਨ ਏਅਰਲਾਈਨ ਨੇ ਜੀ ਅੰਮ੍ਰਿਤਸਰ ਤੋਂ ਅਮਾਨ ਤੋਂ ਫਲਾਈਟ ਸ਼ੁਰੂ ਕਰਨੀ ਹੈ ਜੀ ਐਂਡ 16 ਜੂਨ ਤੋਂ ਜੀ ਤੇ ਉਹਨਾਂ ਦੀ ਵੈਬਸਾਈਟ ਤੇ ਵੀ ਆ ਗਈ ਸੀ ਬਟ ਅੱਜ ਫੇਰ ਉਹਨਾਂ ਨੇ ਕੱਢ ਦਿੱਤੀ ਆਈ ਡੋਨਟ ਨੋ ਤੁਹਾਡੀ ਤੁਸੀਂ ਨਿਊਜ਼ ਕਵਰ ਕੀਤੀ ਹੈ ਜੇ ਤੁਸੀਂ ਪਤਾ ਕਰਕੇ ਇਸ ਤਰ੍ਹਾਂ ਦਰਸ਼ਕਾਂ ਨੂੰ ਦੱਸ ਸਕੋ ਜੀ ਨਿਊਜ਼ ਤੇ ਬੜੀ ਚੰਗੀ ਗੱਲ ਹੋਏਗੀ ਕਿਉਂਕਿ ਜੇ ਆਲਰੇਡੀ ਕਤਰ ਏਅਰਵੇਸ ਕਨੈਕਟ ਕਰਦੀ ਹੈ ਅੰਮ੍ਰਿਤਸਰ ਨੂੰ ਸ਼ਿਕਾਗੋ ਨਿਊਯਾਰਕ ਉਹਨਾਂ ਦੀ ਬਹੁਤ ਜਗ੍ਹਾ ਫਲਾਈਟਸ ਨੇ ਦੋਹਾ ਤੋਂ ਜੀ ਤੇ ਇਸ ਤਰ੍ਹਾਂ ਰਾਇਲ ਜੋਰਡਨ ਅਮਾਨ ਜਾਏਗੀ ਅਮਾਨ ਤੋਂ ਉਹਨਾਂ ਦੀ ਸ਼ਿਕਾਗੋ ਫਲਾਈਟ ਹੈਗੀ ਹੈ ਡਿਟਰੋਇਟ ਫਲਾਈਟ ਹੈਗੀ ਹੈ ਤੇ ਆਲ ਓਵਰ ਯੂਰਪ ਹੈਗੀ ਹੈ ਤੇ ਨਾਲ ਉਹ ਅਮਰੀਕਨ ਏਅਰਲਾਈਨਸ ਨਾਲ ਉਹਨਾਂ ਦਾ ਬੜਾ ਵਧੀਆ ਕੋਲੈਬੋਰੇਸ਼ਨ ਹੈਗਾ ਵਨ ਵਰਲਡ ਏਅਰ ਵਨ ਵਰਲਡ ਅਲਾਈਅੰਸ ਹੈਗਾ ਉਹਨਾਂ ਦਾ ਜੀ ਤੇ ਉਹਦੇ ਨਾਲ 113 ਕੰਟਰੀਜ਼ ਵਿੱਚ ਸਾਰੇ ਆਪਣੇ ਜਿਹੜੇ ਪੰਜਾਬ ਤੋਂ ਲੋਕ ਹੈਗੇ ਨੇ ਉਹ ਜਾ ਸਕਦੇ ਨੇ ਤੇ ਆਈ ਵੁੱਡ ਰਿਕੁਐਸਟ ਕਿ ਜੇ ਤੁਸੀਂ ਆਪਣੇ ਪਤਾ ਜੋ ਵੀ ਨਿਊਜ਼ ਚੈਨਲ ਤੇ ਪਤਾ ਕਰ ਸਕੋ ਕਿ ਉਹ ਕੀ ਹੋ ਰਿਹਾ ਹੈ ਕਿਉਂਕਿ ਉਹਨਾਂ ਦਾ ਪਹਿਲਾਂ ਨਿਊਜ਼ ਆਈ ਸੀ ਕਿ 16 ਜੂਨ ਤੋਂ ਸ਼ੁਰੂ ਹੋ ਰਹੀ ਹੈ ਜੀ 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 ਸਮਿਤ ਜੀ ਬਿਲਕੁਲ 16 ਜੂਨ ਤੋਂ ਸ਼ੁਰੂ ਕਰਨ ਦੀ ਨਿਊਜ਼ ਆਈ ਸੀਗੀ ਇਹਦੇ ਤੇ ਹੁਣ ਥੋੜੀ ਜੀ ਹਾਲੀ ਕਲੈਰਿਟੀ ਨਹੀਂ ਹੈਗੀ ਅਸੀਂ ਇਹ ਪਤਾ ਕਰਕੇ ਜ਼ਰੂਰ ਇਸ ਚੈਨਲ ਦੇ ਜ਼ਰੀਏ ਤੁਹਾਡੇ ਤੱਕ ਇਹ ਖਬਰ ਪਹੁੰਚਾਵਾਂਗੇ ਇਸ ਮਸਲੇ 'ਤੇ ਮੈਨੂੰ ਯਾਦ ਆ 4-5 ਦਿਨ ਪਹਿਲਾਂ ਨਿਊ ਜਰਸੀ ਤੋਂ ਹਰਜਾਪ ਸਿੰਘ ਔਜਲਾ ਉਹਨਾਂ ਨੇ ਵੀ ਇੱਕ ਈਮੇਲ ਕੀਤੀ ਸੀ ਔਰ ਉਹਨਾਂ ਨੇ ਬੜੀ ਖੁਸ਼ੀ ਜਤਾਈ ਸੀ ਕਿ ਇਹ ਹੁਣ ਜਿਹੜੀ ਜੋਰਡੀਅਨ ਰਾਇਲ ਜੋਰਡੀਨੀਅਨ ਏਅਰਲਾਈਨਸ ਅੰਮ੍ਰਿਤਸਰ ਤੋਂ ਆਪਣੀ ਫਲਾਈਟ ਸ਼ੁਰੂ ਕਰਨ ਲੱਗੀ ਆ ਔਰ ਆਪਾਂ ਨੂੰ ਪਤਾ ਹੀ ਆ ਕਿ ਉਹ ਫਲਾਈਟਸ ਜਿਹੜੀਆਂ ਵਾ ਉਹ ਅਮਾਨ ਤੋਂ ਸਾਰੀਆਂ ਯੂਰਪ ਦੇ ਕੰਟਰੀਜ਼ 'ਤੇ ਜਾਂਦੀਆਂ ਵਾ ਹੁਣ ਹਰਜਾਪ ਸਿੰਘ ਔਜਲਾ ਉਹਨਾਂ ਨੇ ਕਿਹਾ ਸੀ ਵੀ ਸ਼ਾਇਦ ਅੰਮ੍ਰਿਤਸਰ ਕਰੀਬ ਹੁਣ ਸਾਰੇ ਥਾਵਾਂ ਨਾਲ ਕਨੈਕਟ ਹੋ ਜੂ ਐਕਸੈਪਟ ਵੈਨਕੂਵਰ ਕੈਨੇਡਾ ਸੋ ਸਾਨੂੰ ਆਸ ਕਰਨੀ ਚਾਹੀਦੀ ਆ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਵੈਨਕੂਵਰ ਵਾਸਤੇ ਵੀ ਕਿਉਂਕਿ ਆਪਣੇ ਬਹੁਤ ਪੰਜਾਬੀ ਵੀਰ ਉੱਥੇ ਵਸੇ ਆ ਕਿ ਉੱਥੇ ਵੀ ਉੱਥੋਂ ਵਾਸਤੇ ਵੀ ਅੰਮ੍ਰਿਤਸਰ ਤੋਂ ਫਲਾਈਟ ਚੱਲੇ ਸੋ ਦੈਟ ਲੋਕਾਂ ਨੂੰ ਦਿੱਲੀ ਜਾਂ ਬਾਕੀ ਥਾਵਾਂ 'ਤੇ ਬੰਬੇ ਨਾ ਜਾਣਾ ਪਵੇ ਫਲਾਈਟ ਫੜਨ ਵਾਸਤੇ ਅੱਜ ਕੱਲ੍ਹ ਟ੍ਰੈਫਿਕ ਬੜਾ ਵਧਿਆ ਵਾ ਸੋ ਇਸ ਕਰਕੇ ਜੇ ਅੰਮ੍ਰਿਤਸਰੋਂ ਜੇ ਆਪਾਂ ਨੂੰ ਇਹ ਸਹੂਲਤ ਮਿਲ ਜਾਵੇ ਤਾਂ ਬਹੁਤ ਚੰਗੀ ਗੱਲ ਹੋਊਗੀ ਬਹੁਤ ਬਹੁਤ ਧੰਨਵਾਦ ਤੁਸੀਂ ਸਮੀਤ ਜੀ ਸਾਡੇ ਨਾਲ ਜੁੜੇ ਮੈਂ ਇਹਦੇ ਬਾਰੇ ਪਤਾ ਕਰਕੇ ਰਾਇਲ ਜੋਰਡੀਨੀਅਨ ਏਅਰਲਾਈਨ ਬਾਰੇ ਪਤਾ ਕਰਕੇ ਜ਼ਰੂਰ ਤੁਹਾਡੇ ਤੱਕ ਪਹੁੰਚਾਂਗੇ ਇੱਕ ਹੋਰ ਕਾਲਰ ਨੇ ਉਹ ਸੁਣਦੇ ਹਾਂ ਕੀ ਕਹਿੰਦੇ ਨੇ ਹੈਲੋ ਹੈਲੋ ਹਾਂਜੀ ਹਾਂਜੀ ਕੌਣ ਬੋਲ ਰਹੇ ਹੈਲੋ ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਮੈਂ ਸਿਕੰਦਰ ਸਿੰਘ ਬੋਲਦਾ ਜੀ ਮਿਸ਼ੀਗਨ ਤੋਂ ਹਾਂਜੀ ਸਿਕੰਦਰ ਸਿੰਘ ਜੀ ਸਵਾਗਤ ਹੈ ਤੁਹਾਡਾ ਸ਼ੋਅ ਦੇ ਵਿੱਚ ਦੱਸੋ ਕੀ ਕਹਿਣਾ ਚਾਹੁੰਦੇ ਜੇ ਹਾਂਜੀ ਮੈਂ ਤਾਂ ਇਹ ਗੀਤਾਂ ਬਾਰੇ ਕਹਿਣਾ ਚਾਹੁੰਦਾ ਇਸ ਤੋਂ ਪਹਿਲਾਂ ਕਿ ਸਾਨੂੰ ਆਪਦੇ ਆਪ ਨੂੰ ਤੇ ਸਾਨੂੰ ਸਾਡੇ ਸਮਾਜ ਨੂੰ ਸੁਧਾਰਨ ਦੀ ਲੋੜ ਹੈ ਜੀ ਜੇ ਅਸੀਂ ਇਦੋਂ ਪਿਛਲੇ ਸਮੇਂ 'ਚ ਜਾਈਏ ਜਦ ਦਗਾਣਾ ਜੋੜੀ ਚੱਲਦੀ ਸੀ ਜਾਂ ਦਦਾਰ ਸੰਧੂ ਮਾਮਾ ਸਦੀਕ ਤੇ ਕੇਦੀ ਪੁਣੀ ਗਾਉਂਦੇ ਸੀ ਜੀ ਤੇ ਜੇ ਉਹ ਗੀਤ ਅੱਜ ਫਰਮਾਏ ਜਾਣ ਜੀ ਕਿੰਨੇ ਮਤਲਬ ਘਟੀਆ ਗੀਤ ਸੀ ਉਹਨਾਂ ਵਿੱਚ ਕਈ ਗੀਤ ਇੰਨੇ ਘਟੀਏ ਸੀ ਕਿ ਤੁਸੀਂ ਧਿਆਨ ਨਾਲ ਸੁਣੋ ਤੇ ਉਹਨਾਂ ਦੀ ਬਰਡਿੰਗ ਇੰਨੀ ਮਾੜੀ ਹੁੰਦੀ ਸੀ ਜੋ ਅੱਜ ਫਲਵਾਏ ਜਾਣ ਤੋਂ ਆਪਾਂ ਦੇਖ ਨਹੀਂ ਸਕਦੇ ਚੈਨਲ ਦੇ ਉੱਪਰ ਜੇ ਉਹਨਾਂ ਨੂੰ ਗੀਤਾਂ ਦੇ ਅਨੁਸਾਰ ਫਲਵਾਇਆ ਜਾਵੇ ਜੀ ਤੇ ਉਹ ਉਦੋਂ ਸਰੇਆਮ ਸਪੀਕਰਾਂ ਤੇ ਚੱਲਦੇ ਸੀ ਸਾਰੇ ਪਿੰਡ ਵਿੱਚ ਸੁਣੇ ਜਾਂਦੇ ਸੀ ਤੇ ਇੱਕ ਭਰਜਾਈ ਨੂੰ ਦਿਓਰ ਨਾਲ ਜੇਠ ਨਾਲ ਜੋੜਿਆ ਜਾਂਦਾ ਸੀ ਗੀਤ ਤਾਂ ਉਦੋਂ ਵੀ ਮਾੜੇ ਚੱਲਦੇ ਸੀਗੇ ਗੱਲ ਤਾਂ ਸਾਨੂੰ ਆਪਦੇ ਆਪ ਨੂੰ ਸਾਡੇ ਸਮਾਜ ਨੂੰ ਸੁਧਾਰਨ ਦੀ ਲੋੜ ਆਈ ਜੀ ਜੀ ਜੀ
ਤਾਹੀਂ ਸੁਧਾਰ ਆ ਸਕਦਾ। ਬਾਕੀ ਹੋਰ ਬਹੁਤ ਕੁਝ ਸੁਧਾਰਨ ਵਾਲਾ ਪਿਆ ਹੈ ਪਿੰਡਾਂ ਦੇ ਵਿੱਚ, ਇੰਨਾ ਟੋਬੇ ਪਾਣੀ ਭਰੇ ਪਏ ਨੇ, ਜਿਹੜੇ ਲੋਕ ਵਿਹਲੇ ਨੇ ਇਹੋ ਜਿਹੀਆਂ ਚੀਜ਼ਾਂ ਪਿੱਛੇ ਭੱਜੇ ਫਿਰਦੇ ਨੇ, ਉੱਥੇ ਆਪਦੇ ਪਿੰਡਾਂ ਦੀ ਸਫਾਈ ਸ਼ੁਰੂ ਕਰਨ ਲੋਕ ਇਕੱਠੇ ਹੋ ਕੇ। ਉਧਰ ਨੂੰ ਤਾਂ ਕੋਈ ਸੋਚਦਾ ਨਹੀਂ ਜੀ, ਜਿੱਧਰ ਨੂੰ ਇੱਕ ਚੀਜ਼ ਹੁੰਦੀ ਹੈ ਉਧਰ ਨੂੰ ਸਾਰੇ ਉੱਠ ਕੇ ਤੁਰ ਪੈਂਦੇ ਨੇ। ਬਿਲਕੁਲ ਬਿਲਕੁਲ ਠੀਕ ਹੈ ਸਿਕੰਦਰ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਸ਼ੋਅ 'ਚ ਜੁੜੇ। ਬਿਲਕੁਲ ਤੁਸੀਂ ਠੀਕ ਕਿਹਾ ਕਿ ਇਹ ਮਸਲੇ 'ਤੇ ਵਿਚਾਰ ਕਰਨ ਦੀ ਲੋੜ ਆ, ਕੁਝ ਸ਼ਾਇਦ ਇੱਕ ਤਰੀਕੇ ਦੀਆਂ ਪਾਬੰਦੀਆਂ ਲੱਗਣੀਆਂ ਚਾਹੀਦੀਆਂ, ਪਰ ਫਿਰ ਵੀ ਆਪਾਂ ਜੇ ਪਿੱਛੇ ਵੀ ਝਾਤੀ ਮਾਰੀਏ ਤਾਂ ਪਿੱਛੇ ਵੀ ਜਿਹੋ ਜਿਹੇ ਗਾਣੇ ਆਉਂਦੇ ਰਹੇ ਆ, ਉਹ ਵੀ ਕਾਫੀ ਇਤਰਾਜ਼ਯੋਗ ਸੀਗੇ ਪਰ ਲੋਕ ਉਹਨਾਂ ਨੂੰ ਐਕਸੈਪਟ ਕਰਦੇ ਸੀ। ਜਿਹੜੇ ਹੋਰ ਸਮਾਜਿਕ ਮਸਲੇ ਆ ਜਿਵੇਂ ਗੰਦਗੀ ਆ ਜਾਂ ਹੋਰ ਪਾਣੀ ਦਾ ਮਸਲਾ ਵਾ, ਪਾਣੀ ਪੀਣ ਦਾ ਪਾਣੀ ਨਹੀਂ ਮਿਲ ਰਿਹਾ ਲੋਕਾਂ ਨੂੰ, ਟ੍ਰੈਫਿਕ ਕਿਓਸ ਵੱਧ ਰਿਹਾ ਵਾ, ਸੜਕ ਹਾਦਸੇ ਵੱਧ ਰਹੇ ਆ, ਆਪਾਂ ਨੂੰ ਇਹਨਾਂ ਚੀਜ਼ਾਂ ਵੱਲ ਵੀ ਜ਼ਰੂਰ ਧਿਆਨ ਦੇਣਾ ਚਾਹੀਦਾ ਵਾ। ਇੱਕ ਹੋਰ ਕਾਲਰ ਰਿਹਾ, ਉਹਨਾਂ ਤੋਂ ਸੁਣਦੇ ਹਾਂ ਕੀ ਕਹਿੰਦੇ ਨੇ। ਹੈਲੋ ਹੈਲੋ, ਬਿਲਕੁਲ ਆਵਾਜ਼ ਆ ਰਹੀ ਜੀ, ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਜੀ। ਹੈਲੋ ਜੀ, ਜਿਹੜੇ ਲੱਚਰ ਗੀਤ ਨੇ ਇਹ ਤਾਂ ਆਪਣੇ ਹੀ ਵਧਾਏ ਹੋਏ ਨੇ, ਕਿਸੇ ਨੇ ਤਾਂ ਨਹੀਂ ਵਧਾਏ ਹੈਗੇ, ਆਪਾਂ ਹੀ ਲਾਉਂਦੇ ਆ ਫੈਮਿਲੀ 'ਚ ਬੈਠ ਕੇ। ਇੱਕ ਮਿੰਟ ਜੀ, ਇੱਕ ਮਿੰਟ, ਕੌਣ ਬੋਲ ਰਹੇ ਤੁਸੀਂ? ਅਸੀਂ ਮੈਰੀਲੈਂਡ ਤੋਂ ਬੋਲ ਰਹੇ ਹਾਂ ਜੀ। ਕੌਣ, ਕੀ ਨਾਂ ਜੀ ਤੁਹਾਡਾ? ਨਵਦੀਪ ਕੌਰ। ਨਵਦੀਪ ਜੀ, ਬੜਾ ਬੜਾ ਸਵਾਗਤ ਹੈ ਤੁਹਾਡੇ ਸ਼ੋਅ ਦੇ ਵਿੱਚ। ਬਿਲਕੁਲ ਠੀਕ ਹੈ, ਇਹ ਲੱਚਰ ਗੀਤ ਅਸੀਂ ਆਪ ਹੀ ਸੁਣਦੇ ਹਾਂ ਇਸ ਕਰਕੇ ਲੱਚਰ ਗੀਤ ਬਣ ਰਹੇ ਆ। ਹੋਰ ਕੀ ਕਹਿਣਾ ਚਾਹੁੰਦੇ ਤੁਸੀਂ? ਅਸੀਂ ਇਹ ਕਹਿਣਾ ਚਾਹੁੰਦੇ ਜੇ ਆਪਾਂ ਹੀ ਧਾਰਮਿਕ ਖਿਆਲਾਂ 'ਚ ਜਾਵਾਂਗੇ ਤਾਂ ਬੱਚੇ ਆਪੇ ਹੀ ਆਪਣੇ ਮਗਰ ਜਾਣਗੇ ਜੀ। ਦੂਜਾ ਅਸੀਂ ਕਹਿਣਾ ਚਾਹੁੰਦੇ ਜਿਹੜੀ ਲਵ ਮੈਰਿਜ ਜਾਂ ਅਰੇਂਜ ਮੈਰਿਜ, ਮੈਂ ਇੱਕ ਕਹਿੰਦੀ ਹਾਂ ਕਿ ਅੱਜ ਕੱਲ੍ਹ ਲਵ ਮੈਰਿਜ ਜ਼ਿਆਦਾ ਕਾਮਯਾਬ ਆ ਅਤੇ ਜਿਹੜੀ ਅਰੇਂਜ ਮੈਰਿਜ ਆ ਉਹ ਬਿਲਕੁਲ ਕਾਮਯਾਬ ਨਹੀਂ ਹੋ ਰਹੀ। ਕਿਉਂਕਿ ਮੇਰੀ ਆਪਣੇ ਘਰ ਦੀ ਕਹਾਣੀ ਆ, ਮੇਰੇ ਦੋ ਬੇਟੇ ਆ, ਛੋਟੇ ਬੇਟੇ ਨੇ ਲਵ ਮੈਰਿਜ ਕਰਾਈ ਆ, ਬੜਾ ਪਿਆਰ ਕਰਦੀ ਆ ਬੇਟੀ ਨੂੰ, ਉਹ ਵੀ ਇੰਨਾ ਕਰਦੀ ਆ ਕਿ ਧੀ ਵੀ ਨਹੀਂ ਕਰ ਸਕਦੀ ਵੱਡੀ ਨੂੰ ਆ ਕਿ ਉਹ ਬੁਲਾਉਂਦੀ ਤੱਕ ਨਹੀਂ। ਮੈਨੂੰ ਤਾਂ ਇੱਦਾਂ ਦੀ ਗੱਲ ਦੀ ਲੋਕਾਂ ਦੀ ਸਮਝ ਨਹੀਂ ਆਉਂਦੀ ਕਿ ਅਰੇਂਜ ਆ ਲਵ 'ਚ ਕੀ ਫਰਕ ਆ। ਬਿਲਕੁਲ, ਮੈਂ ਇਸੇ ਤਰ੍ਹਾਂ ਹੀ ਪ੍ਰਿਤਪਾਲ ਸਿੰਘ ਜਿਹਨਾਂ ਨੇ ਅਰੇਂਜ ਮੈਰਿਜ ਦੀ ਸਿਫਾਰਿਸ਼ ਕੀਤੀ ਸੀ, ਮੈਂ ਉਹਨਾਂ ਨੂੰ ਇਹੋ ਹੀ ਕਿਹਾ ਸੀ ਕਿ ਆਪਾਂ ਇਹਦੇ ਬਾਰੇ ਕੋਈ ਬਹੁਤਾ ਇੱਕ ਤਰਫਾ ਵਿਚਾਰ ਨਹੀਂ ਰੱਖ ਸਕਦੇ, ਇਹ ਹਰ ਪਰਿਵਾਰ ਦਾ ਆਪਣਾ ਆਪਣਾ ਤਜ਼ਰਬਾ ਵਾ ਔਰ ਸਮਾਜ ਬਦਲ ਰਿਹਾ ਵਾ। ਅੱਜ ਤੋਂ 20 ਸਾਲਾਂ ਬਾਅਦ ਕਿਵੇਂ ਸਮਾਜ ਕਿਸ ਤਰ੍ਹਾਂ ਬਦਲ ਜੂਗਾ, ਮੈਨੂੰ ਯਾਦ ਆ 15-20 ਸਾਲ ਪਹਿਲਾਂ ਲਿਵ ਇਨ ਰਿਲੇਸ਼ਨਸ਼ਿਪਸ ਬਾਰੇ ਲੋਕਾਂ ਨੂੰ ਬੜੀ ਹੈਰਾਨਗੀ ਹੁੰਦੀ ਸੀਗੀ, ਔਰ ਹੁਣ ਆਪਾਂ ਨੂੰ ਸਾਨੂੰ ਚੰਗਾ ਲੱਗੇ ਨਾ ਚੰਗਾ ਲੱਗੇ, ਸਾਡੇ ਇੰਡੀਆ 'ਚ ਵੀ, ਇੱਥੇ ਪੰਜਾਬ 'ਚ ਵੀ, ਚੰਡੀਗੜ੍ਹ 'ਚ ਵੀ, ਇੱਥੇ ਵੀ ਹੁਣ ਲਿਵ ਇਨ ਰਿਲੇਸ਼ਨਸ਼ਿਪਸ ਵੇਖਣ ਨੂੰ ਮਿਲ ਰਹੀਆਂ ਨੇ, ਪਰਿਵਾਰ ਉਹਨਾਂ ਨੂੰ ਐਕਸੈਪਟ ਕਰ ਰਿਹਾ। ਸੋ ਇੱਕ ਮੈਂ ਕਿਸੇ ਨੂੰ ਪੁੱਛਿਆ ਵੀ ਮੈਂ ਕਿਹਾ ਤੁਸੀਂ ਇਹ ਕਿਵੇਂ ਐਕਸੈਪਟ ਕਰ ਰਹੇ ਜੇ ਕਿ ਤੁਹਾਡੇ ਜਿਹੜੇ ਬੱਚੇ ਆ ਉਹ ਲਿਵ ਇਨ ਰਿਲੇਸ਼ਨਸ਼ਿਪ ਦੇ 'ਚ ਇਸ ਵੇਲੇ ਪਏ ਆ? ਅਤੇ ਉਹ ਕਹਿੰਦੇ ਜੀ ਗੱਲ ਇਹ ਆ ਕਿ ਸਾਡੇ ਇੱਥੇ ਸਾਡੇ ਐਟਲੀਸਟ ਬੱਚੇ ਸਾਡੇ ਵੱਲ ਦੇ ਆਰ ਐਟਲੀਸਟ ਟਰੁੱਥਫੁੱਲ, ਉਹ ਸੱਚੇ ਤਾਂ ਹੈ ਨਾ, ਸਾਨੂੰ ਕਹਿੰਦੇ ਆ ਵੀ ਅਸੀਂ ਕੀ ਕਰ ਰਹੇ ਹਾਂ। ਇਹੋ ਜਿਹੇ ਬਹੁਤ ਬੱਚੇ ਉਹਨਾਂ ਕਿਹਾ ਵੀ ਅਸੀਂ ਵੇਖੇ ਆ ਜਿਹੜੇ ਸਾਨੂੰ ਤਾਂ ਕਹਿੰਦੇ ਜੀ ਅਸੀਂ ਹਾਂ ਅਸੀਂ ਹੋਸਟਲ 'ਚ ਰਹਿ ਰਹੇ ਹਾਂ, ਪਰ ਬਾਅਦ 'ਚ ਪਤਾ ਲੱਗਦਾ ਵਾ ਵੀ ਉਹ ਤਾਂ 2-2 ਸਾਲ ਦੇ ਕਿਸੇ ਲੜਕੀ ਦੇ ਨਾਲ ਜਾਂ ਲੜਕੀ ਕਿਸੇ ਲੜਕੇ ਦੇ ਨਾਲ ਰਹਿ ਰਹੀ ਸੀਗੀ। ਸੋ ਐਟਲੀਸਟ ਆਵਰ ਚਿਲਡਰਨ ਆਰ ਟਰੁੱਥਫੁੱਲ, ਸੋ ਲਿਵ ਇਨ ਰਿਲੇਸ਼ਨਸ਼ਿਪ ਵੀ ਹੁਣ ਐਕਸੈਪਟ ਹੋ ਰਹੀ ਆ। ਆਪਾਂ ਇਹਨੂੰ ਚੰਗਾ ਸਮਝੀਏ ਜਾਂ ਨਾ ਚੰਗਾ ਸਮਝੀਏ ਇਹ ਆਪਣੇ ਨਿੱਜੀ ਵਿਚਾਰ ਹੋ ਸਕਦੇ ਨੇ, ਪਰ ਉਹ ਹੀ ਗੱਲ ਹੋ ਗਈ ਕਿ ਸਮਾਜ ਹੁਣ ਇਹਦੇ 'ਚ ਬਦਲਾਵ ਆ ਰਿਹਾ ਵਾ ਔਰ ਨਵੀਂ ਜਨਰੇਸ਼ਨ ਜਿਹੜੀ ਆ ਉਹਦੇ ਨਾਲ ਆਪਾਂ ਨੂੰ ਉਹਨੂੰ ਐਕਸੈਪਟ ਕਰਨਾ ਪਊ, ਉਹਦੇ ਵਿਚਾਰਾਂ ਨੂੰ ਸੁਣਨਾ ਪਊ ਔਰ ਉਹਨਾਂ ਨੂੰ ਸਪੇਸ ਦੇਣੀ ਪਊਗੀ, ਤਦੇ ਆਪਾਂ ਇੱਕ ਦੂਜੇ ਨਾਲ ਜੁੜੇ ਰਹਾਂਗੇ। ਨਹੀਂ ਤਾਂ ਫਿਰ ਉਹ ਜਨਰੇਸ਼ਨ ਗੈਪ ਆ ਜਾਂਦੀ ਆ, ਜਨਰੇਸ਼ਨ ਗੈਪ ਵੱਧਦੀ ਰਹਿੰਦੀ ਆ ਔਰ ਉਹਦੇ ਨਾਲ ਜਿਹੜੇ ਸਮਾਜ ਦੇ ਵਿੱਚ ਹੋਰ ਅਸਥਿਰਤਾ ਆਉਂਦੀ ਆ। ਸੁਪਰੀਮ ਕੋਰਟ ਨੇ ਬਹੁਤ ਵਧੀਆ ਹਦਾਇਤਾਂ ਦਿੱਤੀਆਂ ਨੇ, ਉਹਨਾਂ ਕਿਹਾ ਵੀ ਆਪਣੀ ਨੌਵਾਂ ਦੀ ਇੱਜ਼ਤ ਕਰੋ, ਨੌਵਾਂ ਜਿਹੜੀਆਂ ਵਾ ਉਹ ਘਰ ਦੀ ਨੌਕਰਾਣੀਆਂ ਨਹੀਂ ਹੈਗੀਆਂ, ਉਹਨਾਂ ਨੂੰ ਘਰ ਦਾ ਪਰਿਵਾਰਿਕ ਮੈਂਬਰ ਵਜੋਂ ਸਾਨੂੰ ਸਮਝਣਾ ਚਾਹੀਦਾ ਵਾ। ਇਹ ਬੜਾ ਇੰਟਰਸਟਿੰਗ ਮਸਲਾ ਵਾ, ਇਹਦੇ 'ਤੇ ਵੀ ਆਪਾਂ ਕਿਸੇ ਦਿਨ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ। ਮੈਂ ਕੁਝ ਹੋਰ ਵੀ ਮਸਲੇ ਲੈ ਕੇ ਆਉਣਾ ਚਾਹੁੰਦਾ ਪਰ ਉਸ ਤੋਂ ਪਹਿਲਾਂ ਸਾਡੇ ਕਾਲਰਸ ਦਾ ਪ੍ਰੈਸ਼ਰ ਲਗਾਤਾਰ ਬਣਿਆ ਵਾ, ਸੋ ਪਹਿਲਾਂ ਆਓ ਸੁਣ ਉਹਨਾਂ ਦੀ ਗੱਲ ਸੁਣਦੇ ਹਾਂ। ਹੈਲੋ। ਹੈਲੋ, ਹਾਂਜੀ, ਕੌਣ ਬੋਲ ਰਹੇ ਤੁਸੀਂ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸੰਧੂ ਸਰ, ਮੈਂ ਨਿਊਯਾਰਕ ਤੋਂ ਬੋਲ ਰਿਹਾ ਜੀ। ਹਾਂਜੀ, ਦੱਸੋ ਕੀ ਕਹਿਣਾ ਚਾਹੁੰਦੇ ਜੀ? ਜੀ ਮੈਂ ਬਸ ਦੇਖਦਾ ਜੀ ਤੁਹਾਡਾ ਪ੍ਰੋਗਰਾਮ, ਬਹੁਤ ਦੇਖਦਾ ਜੀ, ਮੇਰੀ ਪਹਿਲਾਂ ਵੀ ਇੱਕ ਦੋ ਵਾਰੀ ਕਾਲ ਲੱਗੀ ਹੈ ਤੇ ਕਾਲ ਕੱਟ ਗਈ ਹੈ। ਦੱਸੋ ਕੀ ਵਿਚਾਰ ਰੱਖਣਾ ਚਾਹੁੰਦੇ ਜੀ? ਵਿਚਾਰ ਬਸ ਆਹੀ ਰੱਖਣਾ ਚਾਹੁੰਦਾ ਵੀ ਆ ਜੋ ਵੀ ਹਾਲਾਤ ਪੰਜਾਬ ਦੇ ਚੱਲ ਰਹੇ ਨੇ, ਹਾਂ ਹਾਂ, ਤੇ ਪੜ੍ਹਾਈਆਂ ਦੇ ਕਾਲਜਾਂ ਦੇ ਤੁਹਾਡੇ ਦੇਖਦਾ ਸੀ, ਹੁਣ ਬਾਰੇ ਕੋਈ ਭਾਈ ਸਾਹਿਬ ਨੇ ਕਾਲ ਕੀਤੀ ਜੀ, ਉਹ ਤਾਂ ਗੱਲ ਏਦਾਂ ਹੋ ਗਈ ਵੀ ਕਿ ਮੇਰੇ ਦੇਸ਼ ਨੂੰ ਪੱਟਿਆ ਫਿਲਮਾਂ ਨੇ ਜੀ, ਕੁਛ ਦਾਰੂ ਸਿਗਰਟਾਂ ਚਿਲਵਾਂ ਨੇ ਜੀ, ਕੁਛ ਰਹਿੰਦਾ ਖੁੰਦਾ ਲੀਡਰਾਂ ਨੇ ਮਾਰ ਸੁੱਟਿਆ ਜੀ, ਮੇਰੇ ਦੇਸ਼ ਦੀ ਜਵਾਨੀ ਨੂੰ ਵਿਗਾੜ ਸੁੱਟਿਆ। ਬਹੁਤ ਵਧੀਆ, ਤੁਸੀਂ ਇਹ ਆਪ ਲਿਖਿਆ ਜੀ ਵਿਚਾਰ ਕਿਤੇ ਤੁਸੀਂ ਸੁਣੇ ਸੀਗੇ? ਜੀ ਮੇਰਾ ਨਾਮ ਲਾਲ ਚੰਦ ਲਾਲਾ ਹੈ, ਐਲ ਸੀ ਲਾਲਾ ਕਹਿੰਦੇ ਨੇ ਮੈਨੂੰ ਜੀ। ਹਾਂਜੀ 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 ਲਾਲਾ ਜੀ,
मैं गुरदास मान जी का शागिर्द हां, गुरदास मान साहब दी लाइनां लिखी हुई ने। बहुत अच्छा, बहुत खूब, बहुत खूब। लाला जी किन्ने चिर हो गया तुहानू उत्थे गया नू? मैनू जी 15 साल हो गए थे। अच्छा, ते तुसी आप भी लिखत लिखदे जे? जी कुछ कोशिश कर रहा हूं, वैसे मेरा जेड़ा प्रोफेशन थे अमेरिका दे विच ही है, मैं ज्यादा सभ्याचारक प्रोग्रामा दे उपर रहना ही। तो क्या बात, तुसी गुरदास मान दी गल कीती, असीं उहनां नू स्क्रीन ते तुहानू दिखाता, कुछ अपनी लिखत सुनाओगे सानू कुछ? हाँ जी, कुछ अपनी लिखत कोशिश कीती सी थोड़ी जी। दसो दसो, ਸਾਡੇ ਜਿਹੜੇ ਸ਼ਰੋਤੇ ਆ, ਸਾਡੇ ਜਿਹੜੇ ਵਿਊਅਰ ਆ, ਉਹਨਾਂ ਨਾਲ ਵੀ ਆਪਣੀ ਲਿਖਤ ਜਿਹੜੀ ਆ ਉਹ ਸਾਂਝੀ ਕਰੋ। ਉਹ ਸੀਗਾ ਵੀ ਤੇਰੇ ਨਾਲ ਪਿਆਰ ਪਾ ਕੇ ਵਿਛੋੜਾ ਪੱਲੇ ਪਾ ਲਿਆ ਜੀ, ਗਵਾਂ ਦੇ ਝੇੜਿਆਂ ਨੂੰ ਜਿੰਦ ਚ ਫਸਾ ਲਿਆ। ਬਹੁਤ ਅੱਛਾ, ਬਹੁਤ ਖੂਬ। ਸ਼ਹਿਰ ਪਟਿਆਲਾ ਤੇ ਇੱਥੋਂ ਲਾਲੇ ਦਾ ਤਾਂ ਦੂਰ ਨਹੀਂ ਜੀ, ਸ਼ਹਿਰ ਪਟਿਆਲਾ ਤੇ ਇੱਥੋਂ ਲਾਲੇ ਦਾ ਤਾਂ ਦੂਰ ਨਹੀਂ, ਇੱਕ ਵਾਰੀ ਦੱਸ ਜਾਂਦੀ ਸਾਡਾ ਕੀ ਕਸੂਰ। ਤੁਸੀਂ ਆਪ ਪਟਿਆਲੇ ਦੇ ਜੇ? ਜੀ ਮੈਂ ਪਟਿਆਲੇ ਤੋਂ ਹਾਂ ਜੀ। ਬਹੁਤ ਅੱਛਾ, ਸਾਡੇ ਨਾਲ ਇਸੇ ਤਰ੍ਹਾਂ ਜੁੜਦੇ ਰਹੋ। ਤੁਸੀਂ ਜਿਹੜੀ ਆਹ ਗੱਲ ਅਸ਼ਲੀਲ ਗਾਣਿਆਂ ਬਾਰੇ ਜਿਹੜੀ ਗੱਲ ਚੱਲ ਰਹੀ ਸੀ, ਲੱਚਰ ਗਾਣਿਆਂ ਬਾਰੇ, ਇਹਦੇ ਬਾਰੇ ਕੀ, ਕਿਉਂਕਿ ਤੁਸੀਂ ਆਪ ਲੇਖਕ ਜੇ, ਕੀ ਕਹਿਣਾ ਚਾਹੋਗੇ? ਮੈਂ ਬੇਸਿਕਲੀ ਲੇਖਕ ਤਾਂ ਨਹੀਂ, ਮੈਂ ਤਾਂ ਕੋਸ਼ਿਸ਼ ਕਰਦਾ ਗਾਉਣ ਦੀ ਅਤੇ ਲਿਖਣ ਦੀ, ਤਾਂ ਹਲੇ ਬਹੁਤ ਦੂਰ ਦੀਆਂ ਗੱਲਾਂ ਨੇ ਜੀ। ਮੈਂ ਤਾਂ ਉਹੀ ਤੁਹਾਨੂੰ ਮਾਨ ਸਾਹਿਬ ਦੀਆਂ, ਗੁਰਦਾਸ ਜੀ ਦੀਆਂ ਗੱਲਾਂ ਦੱਸੀਆਂ ਸੀਗੀਆਂ ਜੀ, ਕਿ ਮੇਰੇ ਦੇਸ਼ ਨੂੰ ਪੱਟਿਆ ਫਿਲਮਾਂ ਨੇ, ਕੁਛ ਦਾਰੂ ਸਿਗਰਟਾਂ ਚਿਲਮਾਂ ਨੇ, ਕੁਛ ਰਹਿੰਦਾ ਖੁੰਦਾ ਲੀਡਰਾਂ ਨੇ ਮਾਰ ਸੁੱਟਿਆ, ਮੇਰੇ ਦੇਸ਼ ਦੀ ਬਗਾਨੀ ਜਵਾਨੀ ਨੂੰ ਵਿਗਾੜ ਸੁੱਟੇ। ਬਿਲਕੁਲ ਜੀ, ਆਪਾਂ ਨੂੰ ਪ੍ਰਵਾਸ ਸਰਕਾਰਾਂ ਨੇ ਜੀ, ਕੁਛ ਵਿਕੇ ਹੋਏ ਅਖਬਾਰਾਂ ਨੇ ਜੀ, ਮੇਰਾ ਸਾਰਾ ਮੁਲਕ ਵਿਗਾੜਤਾ, ਹਾਏ ਹਾਏ ਦੀ ਚਾਚੀ ਤਾੜਕਾ। ਕਿਆ ਬਾਤ ਹੈ, ਮਾਨ ਸਾਹਿਬ ਨੇ ਤੇ ਮੇਰੇ ਖਿਆਲ ਸਾਨੂੰ ਸਾਰਿਆਂ ਨੂੰ ਲਪੇਟਤਾ ਇਹਦੇ ਵਿੱਚ, ਠੀਕ ਕਿਹਾ ਉਹਨਾਂ ਨੇ ਬਿਲਕੁਲ। ਆਈ ਥਿੰਕ ਅੰਦਰ ਸਾਨੂੰ ਸਾਰਿਆਂ ਨੂੰ ਲੋੜ ਆ ਵੀ ਅਸੀਂ ਆਪਣੀ ਕੋਈ ਇੰਟਰੋਸਪੈਕਸ਼ਨ ਹਰ ਵਕਤ ਕਰਦੇ ਰਹੀਏ। ਲਾਲਾ ਜੀ ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਨਾਲ ਜੁੜੇ। ਇੱਕ ਹੋਰ ਕਾਲਰ ਨੇ, ਉਹ ਸੁਣਦੇ ਆ ਕੀ ਕਹਿੰਦੇ ਨੇ। ਹੈਲੋ, ਹੈਲੋ, ਹਾਂਜੀ, ਕੌਣ ਬੋਲ ਰਹੇ, ਤੁਸੀਂ ਕਿੱਥੋਂ ਬੋਲ ਰਹੇ? ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਜੋਤ ਸਿੰਘ ਬੋਲ ਰਿਹਾ ਜੀ। ਸਤਿ ਸ਼੍ਰੀ ਅਕਾਲ, ਨਾਂ ਦੁਬਾਰਾ ਦੱਸੋਗੇ ਜ਼ਰਾ? ਹਾਂਜੀ ਪਰਮਜੋਤ, ਮੈਂ ਲਾਸਟ ਵੀਕ ਆਪਾਂ ਗੱਲ ਕੀਤੀ ਸੀ ਪੰਜਾਬ ਦੇ ਨੌਵੇਂ ਮਿਨਿਸਟਰ, 12ਵੀਂ ਤੋਂ 5ਵੀਂ ਤੋਂ 12ਵੀਂ ਪਾਸ ਸੀ। ਹਾਂਜੀ ਹਾਂਜੀ ਹਾਂਜੀ, ਪਰਮਜੀਤ ਜੀ, ਹਾਂਜੀ ਹਾਂਜੀ। ਤੇ ਮੈਂ ਆਪਣੇ ਟੋਰਾਂਟੋ ਕੋਲ ਸ਼ਹਿਰ ਹੈ ਜੀ, ਬਲ ਛੋਟਾ ਜਿਹਾ, 7.5 ਲੱਖ ਦੀ ਪਾਪੂਲੇਸ਼ਨ, ਉੱਥੋਂ ਬੋਲ ਰਹੇ ਜੀ, ਓਨਟਾਰੀਓ ਪ੍ਰੋਵਿੰਸ ਜੀ। ਤੇ ਉੱਥੇ ਵੀ ਕਾਫੀ ਆਪਣੇ ਪੰਜਾਬੀ ਸੱਜਣ ਵੀਰ ਗਏ ਆ ਜੀ ਤੁਹਾਡੇ ਸ਼ਹਿਰ ਚ? ਇਹ ਬਿਲਕੁਲ, ਇਹ ਟੋਰਾਂਟੋ ਦੇ ਕਹੋ ਸਬਬ ਤੇ ਤਾਂ ਮੈਂ ਨਹੀਂ ਕਹੂੰਗਾ, ਕੋਈ 70-80 ਕਿਲੋਮੀਟਰ ਦੂਰ ਹੈ, ਕਾਫੀ ਪੰਜਾਬੀ ਨਹੀਂ ਇੱਥੇ, ਤੁਸੀਂ ਕਹੋ ਕੋਈ 7-8 ਹਜ਼ਾਰ ਪੰਜਾਬੀ ਹੈ, 1.5 ਲੱਖ ਦੀ ਪਾਪੂਲੇਸ਼ਨ ਹੈ ਜੀ ਸ਼ਹਿਰ ਦੀ। ਅੱਛਾ, ਦੱਸੋ ਪਰਮਜੀਤ ਜੀ ਕੀ ਵਿਚਾਰ ਰੱਖਣਾ ਚਾਹੁੰਦੇ ਅੱਜ? ਹਾਂਜੀ ਮੈਂ ਮਤਲਬ ਕਿ ਐਸੇ ਵੀ ਇੱਕ ਕਰਦਾ ਰਿਹਾ, ਕਾਲ ਨਹੀਂ ਹੋਈ, ਤੁਸੀਂ ਇੱਕ ਆਪਣੇ ਪੋਲੂਸ਼ਨ ਤੇ ਗੱਲਬਾਤ ਕੀਤੀ ਸੀ ਆਪਾਂ। ਹਾਂਜੀ, ਵਾਕਈ ਨੋ ਡਾਊਟ ਜੀ, ਪੋਲੂਸ਼ਨ ਤਾਂ ਬਹੁਤ ਜ਼ਿਆਦਾ ਹੈ ਜੀ ਪੰਜਾਬ 'ਚ, ਦਿੱਲੀ ਕੈਂਟਰ ਹੈ ਜੀ, ਉੱਥੋਂ ਦੀ ਸਾਰੇ ਏਅਰਪੋਰਟ ਤੇ ਕੁੱਤੇ ਆ ਜਾਣੇ ਆਵੜਦੇ ਆ ਜੀ, ਤੁਸੀਂ ਮੈਂ 2 ਵਾਰੀ ਮੈਂ ਇੱਥੋਂ ਆਉਣ ਤੋਂ ਬਾਅਦ 2 ਵਾਰੀ ਜਾ ਚੁੱਕਾ ਜੀ ਇੰਡੀਆ, ਤੇ ਇੱਥੇ ਆ ਕੇ ਤੁਹਾਨੂੰ ਡਿਫਰੈਂਸ ਪਤਾ ਲੱਗਦਾ ਹੈ ਜੀ ਵੀ ਕੀ ਹੈ ਸਿਸਟਮ। ਪਰ ਉਹਦਾ ਕਾਰਨ ਹੈ ਜੀ ਵੀ ਕੋਈ ਦੇਖੋ ਟੈਕਸ ਕੋਈ ਨਹੀਂ ਹੈਗਾ, ਜਿਹਨੂੰ ਟੈਕਸ ਅਗਰ ਗਵਰਨਮੈਂਟ ਲਾਉਣ ਲੱਗੀ ਹੈ ਤਾਂ ਉੱਥੇ ਰੌਲਾ ਪੈ ਰਿਹਾ ਵੀ ਟੈਕਸ ਕਿਉਂ ਲੱਗੇ ਜੀ, ਔਰ ਰੌਲਾ ਵੀ ਪੈਣਾ ਹੈ ਕਿਉਂਕਿ ਗਵਰਨਮੈਂਟ ਟੈਕਸ ਲਾ ਕੇ ਰੈਵਨਿਊ ਇਕੱਠਾ ਕਰਕੇ ਉਹਨਾਂ ਨੇ ਆਪਣੀ ਜੇਬ 'ਚ ਪਾ ਲੈਣਾ ਜੀ, ਆਪਣੇ ਹੋਰ ਜਿਹੜੇ ਦੂਸਰੇ ਪਾਸੇ ਲਾ ਦੇਣਾ ਜੀ। ਜੀ ਜੀ, ਹੁਣ ਇੱਥੇ ਰਫਲੀ ਟੈਕਸ ਕੈਨੇਡਾ ਦੀ ਮੈਂ ਜੇ ਓਵਰਆਲ ਨਾਲ ਗੱਲ ਕਰਾਂ ਤਾਂ ਮੇਰੀ ਪ੍ਰੋਵਿੰਸ ਦੇ ਵਿੱਚ ਅੰਟਾਰੀਓ 'ਚ ਕੋਈ ਇੱਕ ਜਿੰਨੀ ਵੀ ਤੁਹਾਡੀ ਪ੍ਰੋਪਰਟੀ ਹੈਗੀ, ਤੁਹਾਡੀ ਰੈਜ਼ੀਡੈਂਸ਼ੀਅਲ, 1% ਟੈਕਸ ਹੈ ਜੀ ਉਹਦਾ, ਉਹਦੀ ਪ੍ਰੋਪਰਟੀ ਦਾ ਐਨੂਅਲ ਜੀ। ਸਫਾਈ ਫਿਰ ਆਪਣੇ ਆਪ ਹੀ ਹੋਣੀ ਜੀ, ਮੈਂ ਆਪਣਾ ਤੁਸੀਂ ਕਹੋ ਜੀ 3 ਲੱਖ ਦਾ ਘਰ ਆ ਤਾਂ ਕੋਈ $3600 ਮੈਂ ਸਾਲ ਦਾ ਦਿੰਦਾ, ਜਿਹੜਾ ਇੰਡੀਆ ਦੇ ਵਿੱਚ 2.5 ਲੱਖ ਬਣ ਜਾਂਦਾ ਜੀ, ਉਹ ਪੈਸੇ ਨਾਲ ਕਿੰਨੇ ਕੰਮ ਹੁੰਦੇ ਜੀ। ਜੀ ਜੀ ਹਾਂਜੀ ਹਾਂ, ਇੱਕ ਤੇ 2 ਨੰਬਰ ਤੇ ਜਿਹੜੀ ਵਲਗੈਰਿਟੀ ਹੈ ਜੀ, ਜੇ ਆਪਾਂ ਕਹੀਏ ਵੀ ਪੁਰਾਣੇ ਜ਼ਮਾਨੇ ਵਿੱਚ, ਪੁਰਾਣੇ ਟਾਈਮ ਤੇ ਵੀ ਸੀਗੀ ਇੱਕ ਚਮਕੀਲਾ ਸੀ, ਇਹ ਜਿਹੜੀ ਮੈਂ ਜਸਟੀਫਿਕੇਸ਼ਨ ਨਹੀਂ ਸਮਝੂ ਵੀ ਜੇ ਉਦੋਂ ਸੀਗੀ ਤੇ ਹੁਣ ਵੀ ਹੋ ਜੂਗਾ, ਇੱਥੇ ਕੋਈ ਗਲਤ ਗੱਲ ਨਹੀਂ ਹੈ ਜੀ। ਜੀ ਜੀ, ਉਦੋਂ ਵੀ ਰੁਕਣੀ ਚਾਹੀਦੀ ਸੀ, ਹੁਣ ਵੀ ਰੁਕਣੀ ਚਾਹੀਦੀ ਸੀ, ਔਰ ਉਦੋਂ ਤੇ ਹੁਣ ਤੱਕ ਫਰਕ ਮੈਨੂੰ ਹੋਰ ਇਹ ਲੱਗਦਾ ਵੀ ਉਦੋਂ ਜਿਹੜੀ ਐਕਸੈਸ ਸੀਗੀ ਨਾ ਵਲਗਰ ਗਾਣਿਆਂ ਨੂੰ ਬੜੀ ਘੱਟ ਸੀਗੀ, ਉਹ ਕਸੈਟ ਹੁੰਦੀ ਸੀ ਉਹ ਤੁਸੀਂ ਲੈ ਕੇ ਦੇ ਟਰੱਕ 'ਚ ਸੁਣ ਲਓ, ਘਰ 'ਚ ਸੁਣ ਲਓ, ਕਾਰ 'ਚ ਸੁਣ ਲਓ, ਤੇ ਹੁਣ ਤੁਸੀਂ ਟੀਵੀ ਲਾਇਆ ਤੇ ਜਿਵੇਂ ਇੱਕ ਗਾਣਾ ਚੰਗਾ ਖਤਮ ਹੋਇਆ ਤੇ ਦੂਸਰਾ ਇਹ ਸ਼ੁਰੂ ਹੋ ਗਿਆ, ਨਾਲ ਦੀ ਵਿਆਹਾਂ ਦੇ ਵਿੱਚ 100 ਬੰਦਾ ਉੱਥੇ ਹੈਗਾ ਤਾਂ ਉਹਦੇ ਵਿੱਚੋਂ ਜੇ 20 ਲਾਈਕ ਕਰਦੇ ਨੇ ਤਾਂ ਅਸੀਂ ਇਹਨੂੰ ਖਾਮ ਖਾਂ ਗਾਣਾ ਸੁਣਨੇ ਪੈਂਦੇ ਵਲਗਰ ਜੀ। ਹਾਂ ਬਿਲਕੁਲ ਠੀਕ ਹੈ ਜੀ, ਬਹੁਤ ਚੰਗੇ ਤੁਹਾਡੇ ਵਿਚਾਰ ਨੇ, ਪਰ ਪਰਮਜੀਤ ਸਿੰਘ ਜੀ ਜਿਹੜਾ ਤੁਸੀਂ ਏਅਰਪੋਰਟ, ਦਿੱਲੀ ਏਅਰਪੋਰਟ ਦੀ ਗੱਲ ਕੀਤੀ ਆ, ਐਂ ਲੱਗਦਾ ਵੀ ਤੁਹਾਨੂੰ ਇੱਥੇ ਆਇਆਂ ਨੂੰ ਕਾਫੀ ਦੇਰ ਹੋ ਗਈ ਆ। ਸਾਡੇ ਹੁਣ ਦਿੱਲੀ ਦੇ ਏਅਰਪੋਰਟ ਦੇ ਵਿੱਚ ਇੱਕ ਬਹੁਤ ਇੰਪਰੂਵਮੈਂਟ ਹੋ ਗਈ, ਉੱਥੇ ਹੁਣ ਦਿੱਲੀ ਦਾ ਜਿਹੜਾ ਏਅਰਪੋਰਟ ਹੈ ਜਦੋਂ ਉਤਰਦੇ ਜੇ ਤਾਂ ਬਹੁਤ ਚੰਗਾ ਲੱਗਦਾ ਵਾ, ਔਰ ਉਹ ਏਅਰਪੋਰਟ ਹੁਣ ਕਿਸੇ ਵੀ ਇੰਟਰਨੈਸ਼ਨਲ ਏਅਰਪੋਰਟ ਦੇ ਬਰਾਬਰ ਆ। ਇਨਫੈਕਟ ਇਮੀਗ੍ਰੇਸ਼ਨ ਵਗੈਰਾ ਦੇ ਵਾਸਤੇ ਇੱਥੇ ਜ਼ਿਆਦਾ ਸਹੂਲਤਾਂ ਵਾ ਬਾਹਰਲੇ ਮੁਲਕਾਂ ਨਾਲੋਂ, ਬਹੁਤੀ ਦੇਰ ਨਹੀਂ ਹੁਣ ਲੱਗਦੀ। ਸੋ ਕਿਸੇ ਵੇਲੇ ਹੁਣ ਆਇਓ
अपने मुल्क वापस परते हो तो बहुत चंगा लगू तुहानू दिल्ली च एयरपोर्ट ते उतर के। असीं इहो ही चाहांगे कि बाकी थावां ते भी तुहानू पता ही आ भी चंडीगढ़ च नवा एयरपोर्ट बन रहा कुछ डिलेड है प्रोजेक्ट वैसे पर मेरे ख्याल अगले कुछ मेरे ख्याल महीनों के वो कंप्लीशन वाल जरूर पहुँच जूगा। बहुत बहुत धन्यवाद तुसीं साडे नाल जुड़े जे। एक होर कॉलर आ और सुनदे आ की कहिंदे ने। हैलो हैलो संधू साहब। हाँ जी कौन बोल रहे जी? हेलो धारीवाल बोलदा जी। मैं पहलो भी एक दिन गल कीती सी जी। हाँ जी धारीवाल जी कित्थों तुसीं बोल रहे जे? कित्थों बोल रहे? वर्जीनिया तो जी। हाँ जी हाँ जी धारीवाल जी हाँ जी। हाँ अज तुसीं टॉपिक एक चंगा लिआंदा होया अरेंज्ड मैरिज ते लव मैरिज दा। हाँ ये असीं एक्चुअली टॉपिक लिआंदा नहीं सी पर इस टॉपिक ते गलबात अपने आप ही हो गई। एक साडे कॉलर ने जिक्र कीता इस बारे इंटरेस्टिंग टॉपिक आ। इहदे बारे की कहना चाहोगे तुसीं धारीवाल जी? मैं तो यह कहना भी कईयां नूं शायद जी लव मैरिज नाल वर्ल्ड नाल शायद कोई ज्यादा वो चंगा ना समझदे होण जी। जे असीं इहनूं कह दईए भी जान पछाण कुड़ी नाल या मुंडे जी मैं तो मेरे ख्याल दे विच तो ये है जी भी। हेलो हाँ जी हाँ जी आ रही जी आवाज दसो। हाँ संधू साहब मेरे ख्याल दे विच तो जिहड़ी मैरिज जिंदगी चंगी लंघनी चाहीदी है खुश लंघनी चाहीदी है जी। मेरा ख्याल दे विच तां जिहड़े बंदे लव मैरिज कराउंदे ने या जान पछाण देखी हुई कुड़ी नाल कराउंदे ने जी ओह बैटर मेरा ख्याल है निभदी है कि जान बजाय इस दे कि जिहड़े अरेंज मैरिजेस ने। संधू साहब 56 दी मेरी शादी हुई हुई है देख के कीती सी। मैनूं पता नहीं तुसीं देख के कीती हुई है अरेंज थोड़ी मैरिज या लव मैरिज है जी। पर मैं जिहड़ी मेरा तजर्बा यह है भी जिहड़ी कुड़ी नूं मैं देख के विआह कीता बड़ी अच्छी जिंदगी लंघी है बजाय इस दे कि अरेंज मैरिज होवे असीं उहनूं जान दे ना होईए। अज कल दे जो हालात ने मुंडे कुड़ियां बहुत पढ़े लिखे ने इत्थे पढ़दे ने इक दूजे नाल क्लास फैलोज भी ने इक दूजे नूं जानदे भी ने जे ओह शादी कर लैंदे ने मेरा ख्याल इहदे विच कोई गलत नहीं होना चाहीदा। बिल्कुल बिल्कुल मम्मी मम्मी इहो ही विचार रखे सी जी कि इह इहदे बारे आपां इक बिल्कुल इक तरफा गल नहीं कर सकदे सारे बंदे दा अपने अपने एक्सपीरियंस हुंदे आ। बिल्कुल ठीक है हुण इनक्रीजिंगली जिहड़ियां मैरिजेज हुण अरेंज घट हो रही वा ज़्यादा हुण अपनी मर्जी नाल विआह हो रहे आ। पर यह दसो धारीवाल जी कि तुहाडा लिव इन रिलेशनशिप बारे रिलेशनशिप बारे की ख्याल है क्योंकि हुण लिव इन रिलेशनशिप भी इत्थे भी वध रही वा। लिविंग रिलेशनशिप मीनस शादी तो पहलों जो बच्चे आपस के रहना शुरू कर देंगे कई बार महीने महीने या कई साल बद्दी इकट्ठे रहेंगे सर मैं कोई ज्यादा ओदे हक विच नहीं हैगा क्योंकि एदे लिमिट होना चाहिदा जी। एदे नाल ज्यादा किसे नूं खुल देनी एदे नाल समाज भी थानू चंगा नहीं समझदा ते लोकी भी चंगा नहीं समझदे। एदे नाल बैटर ही है भी मनो उहनां दी बच्चियां दी लेकिन ओनी मनो भी तुसीं इक दूजे नूं जानदे आ ओह ते शादी करा लो भी जे थोड़ी खुश है जी। जी धारीवाल जी बहुत बहुत धन्यवाद। तुहाडा ख्याल है कि लिव इन रिलेशनशिप बहुत चंगी गल नहीं हैगी जे तुसीं अपनी मर्जी दे नाल किसी लड़की या लड़के नूं पसंद कीता वा तो शायद फिर जे तुसीं रहना चाहुंदे जे इकट्ठा तो फिर शादी कर लेनी चाहीदी आ ना कि तुसीं बिना शादी दे इकट्ठे रहो। कई बार इहदे विच ज़्यादा डिसअपॉइंटमेंट हो जाती है बाद दे विच हार्ट ब्रेक्स हो जाते और कई बार जिंदगी जिहड़ी आ ओह खराब भी हो जाती है। पर इहदे ते जिहड़े अजकल दी नौजवान पीढ़ी आ उहनां दे असीं विचार भी जानने चाहवांगे। असीं कल और अगले हफ्ते भी जदों शो करांगे इहदे जे तुसीं कोई विचार रखदे जे तां सानूं जरूर दस्सिओ। धारीवाल जी बहुत बहुत धन्नवाद। एक होर कॉलर आ उह सुणदे की कहिंदे ने। हैलो हैलो हाँ जी सानूं आवाज़ आ रही जी दसो कौन बोल रहे तुसीं? हाँ जी सत श्री अकाल जी मैं जसविंदर सिंह बोल रहा हां। हाँ जी जसविंदर जी बिल्कुल तुहाडी आवाज आ रही है दसो की कहना चाहुंदे जे? हाँ जी मैं तो आ कहना चाहुंदा भी जिहड़ी लव मैरिज तुसीं लै के आंदा हुंदा मतलब गलबात अज जी ते इह तां दोनों तरफां दे उत्ते डिपेंड करदा जी। देखो जी अगर तां तीवी आदमी दी चंगी तरह बणदी होवे फिर तां अरेंज मैरिज भी पुग जांदी है लव मैरिज भी पुग जांदी जी। जी इह तां दोनों उत्ते डिपेंड करदा जी किदां उहनां ने करनी। देखो दोनों नूं कॉम्प्रोमाइज़ करना पैंदा लड़ाई झगड़े विच भी जो भी हुंदा जो भी गलबात हुंदी है जी। देखो मैरिज दे विच ते क्योंकि तुसीं हर टाइम इकट्ठे रहना वा घर परिवार इकट्ठा चलाउणा तुसीं इस करके उहदे डिफरेंसिस भी हो जांदे आ पर इह एक दूजे नूं अंडरसटैंड करन दी लोड़ हुंदी है एक दूजे नूं मैं जिवें एक वर्ड हमेशा यूज़ करदा स्पेस देण दी लोड़ आ
सो सानू नवी पीढ़ी दे विच और पुराने लोगों भी एक दूजे को स्पेस देने की लोड़ आ और बिल्कुल अपना अपना निजी विचार हर इंसान का होंदा वा। बहुत बहुत धन्यवाद तुसीं अपने विचार रखे। एक होर कॉलर ने और सुनदे हां की कहिंदे ने। हैलो हैलो सत श्री अकाल जी। सत श्री अकाल जी, कौन बोल रहे? ਹਾਂ ਭਾਈ ਮੈਂ ਪ੍ਰਤਪਾਲ ਬੋਲ ਰਹੀ ਮੈਂ ਆਪਣੇ ਅਰੇਂਜ ਮੈਰਿਜ ਬਾਰੇ ਗੱਲ ਕਰਨੀ। ਹਾਂ ਤੁਸੀਂ ਇਹ ਅੱਜ ਦਾ ਟੌਪਿਕ ਤੁਸੀਂ ਇੰਟਰੋਡਿਊਸ ਕੀਤਾ ਜੀ। ਹਾਂਜੀ ਪ੍ਰਤਪਾਲ ਜੀ, ਤੁਸੀਂ ਆ ਬਾਕੀ ਵੀ ਵਿਚਾਰ ਆਪਣੇ ਸੱਜਣਾ ਮਿੱਤਰਾਂ ਦੇ ਸੁਣ ਹੀ ਲਏ ਆ। ਹਾਂ ਜਦੋਂ ਮੈਂ ਇੰਡੀਆ ਹੁੰਦਾ ਸੀ, ਜੰਗ ਹੁੰਦਾ ਸੀ, ਰਾਈਟ, ਉਦੋਂ ਮੈਨੂੰ ਸਮਝ ਨਹੀਂ ਸੀ ਲੱਗਦੀ ਆਪਣੇ ਸੋਸ਼ਲ ਸਿਸਟਮ ਨੂੰ ਕਿਉਂ ਇੰਨੀ ਸਟਰੋਂਗ ਸਟੈਂਡ ਹੈਗਾ ਲਵ ਜਾਂ ਲਵ ਮੈਰਿਜ ਤੇ। ਜੀ ਹੁਣ ਮੈਂ ਬੈਸਟ ਮੂਵ ਹੋਇਆ ਰਾਈਟ, ਮੈਨੂੰ ਇੱਥੇ 20-25 ਸਾਲ ਹੋ ਗਏ ਰਹਿੰਦੇ। ਜੀ ਹੁਣ ਜਿਹੜੀਆਂ ਆਪਣੇ ਇਹਨਾਂ ਦੀਆਂ ਸੋਸ਼ਲ ਆਪਾਂ ਪ੍ਰੋਬਲਮ ਦੇਖਦੇ ਹੈਗੇ ਆ, ਉਹ ਹੁਣ ਆਪਾਂ ਨੂੰ ਪਤਾ ਲੱਗਦਾ ਵੀ ਓਨਰ ਹੈਜ਼ ਏ ਡੀਪਰ ਮੀਨਿੰਗ, ਇਹ ਈਗੋ ਨਹੀਂ ਹੈਗਾ, ਇਹਦੇ ਮੀਨਿੰਗ ਹੈਗੇ। ਹੁਣ ਜੇ ਆਪਾਂ ਡਾਕਟਰ ਰੋਬਰਟਸ ਐਪਸਟਨ ਹੈਗੇ ਹਾਰਵਰਡ ਯੂਨੀਵਰਸਿਟੀ ਤੋਂ, ਉਹਨਾਂ ਨੇ ਰਿਸਰਚ ਕੀਤੀ ਸੀ ਲਵ ਤੇ ਅਰੇਂਜ ਮੈਰਿਜ ਦੀ, ਉਹ ਕਹਿੰਦੇ ਜਿਹੜੀ ਲਵ ਮੈਰਿਜ ਹੈਗੀ 54% ਤੋਂ ਵਿਦ ਇਨ 18 ਮੰਥਸ ਉਹ ਫਾਲ ਅਪਾਰਟ ਹੋ ਜਾਂਦੀ। ਜਿਹੜਾ ਅਰੇਂਜ ਮੈਰਿਜ ਦਾ ਜਿਹੜਾ ਆਪਣੇ ਫੈਕਸ਼ਨ ਹੈਗੀ ਆ, ਉਹ ਕਹਿੰਦਾ ਗਰੋ ਹੁੰਦੀ ਹੈ, ਇਟ ਗੈਟ ਗੋਲਡ, ਇਟ ਗੈਟ ਲਾਈਕ ਸਟਰੋਂਗ ਹੁੰਦੀ ਹੈ ਜਿਹੜੀ ਬੌਂਡ ਹੈਗੀ ਆਪਣੀ। ਇਹ ਮੈਰਿਜ ਉਹ ਲਵ ਨਹੀਂ ਹੈ, ਮੈਰਿਜ ਡਿਵੋਸ਼ਨ ਹੈ। ਮੈਰਿਜ ਜਿਹੜਾ ਆਪਣਾ ਜਿਹੜਾ ਲਵ ਹੈ, ਲਵ ਮੈਰਿਜ ਉਹ ਡਿਵੋਸ਼ਨ ਕ੍ਰੀਏਟ ਕਰਦਾ ਹੈ। ਜਿਹੜਾ ਅਰੇਂਜ ਮੈਰਿਜ ਦਾ ਕਨਸੈਪਟ ਆ, ਡਿਵੋਸ਼ਨ ਕ੍ਰੀਏਟ ਇਸ ਡਿਜ਼ਾਈਨ ਟੂ ਕ੍ਰੀਏਟ ਅ ਡਿਵੋਸ਼ਨ। ਹੁਣ ਜਿਹੜੀ ਮੈਰਿਜ ਆ, ਲਵ ਤਾਂ ਤੁਸੀਂ ਬਹੁਤ ਦੁਨੀਆਂ ਨੂੰ ਕਰ ਸਕਦੇ, ਤਦੇ ਕਰਕੇ ਜਿਹੜੀ ਆਪਣੀ ਇਹ ਜਿਹੜਾ ਵੈਸਟਰਨ ਵਰਲਡ ਆ, ਉਹ ਇਸ ਫੇਲ ਆਨ ਆਨ ਸੋਸ਼ਲ ਫਰੰਟ। ਵੇਖੋ ਪ੍ਰਿਤਪਾਲ ਜੀ, ਬਿਲਕੁਲ ਤੁਹਾਡੇ ਵਿਚਾਰ ਤੁਸੀਂ ਅੱਗੇ ਵੀ ਸਾਨੂੰ ਦੱਸਿਆ, ਉਹਦੇ 'ਚ ਤੁਸੀਂ ਆ ਇੱਕ ਸਟੱਡੀ ਕੋਟ ਕੀਤਾ। ਵੇਖੋ ਸਟੱਡੀਜ਼, ਹਰ ਤਰੀਕੇ ਦੀਆਂ ਸਟੱਡੀਜ਼ ਮੌਜੂਦ ਨੇ, ਸ਼ਾਇਦ ਇਹੋ ਜਿਹੀਆਂ ਸਟੱਡੀਜ਼ ਵੀ ਹੋਣਗੀਆਂ ਜਿਹੜੀਆਂ ਕਹਿਣਗੀਆਂ, ਜਿਹੜੀ ਹੈਰਾਨੀ ਪ੍ਰਗਟ ਕਰਨਗੀਆਂ, ਜਿਹੜੇ ਐਗਜ਼ਾਮਪਲ ਦੇਣਗੀਆਂ ਕਿ ਕਿਵੇਂ ਜਿਹੜੀਆਂ ਅਰੇਂਜ ਮੈਰਿਜਸ ਸੀ ਉਹ ਲੋਕਾਂ ਨਾਲ ਧੱਕਾ ਹੋਇਆ, ਲੋਕਾਂ ਦੀ ਲਾਈਫ ਬਰਬਾਦ ਹੋ ਗਈ। ਸੋ ਇਸੇ ਤਰ੍ਹਾਂ ਹੀ ਜਿਵੇਂ ਆ ਤੁਸੀਂ ਆਪ ਹੀ ਸਟੱਡੀ ਇਹ ਕੋਟ ਕੀਤੀ ਹੈ, ਜਿਹਨੇ ਕਿਹਾ ਵਾ ਕਿ ਸ਼ਾਇਦ ਜਿਹੜੀ ਅਰੇਂਜ ਮੈਰਿਜਸ ਆ ਉਹ ਬਿਹਤਰ ਆ, ਉਹਦੇ 'ਚ ਲਵ ਜਿਹੜਾ ਵਾ ਉਹ ਜ਼ਿੰਦਗੀ ਦੇ ਵਿੱਚ ਗਰੋ ਕਰਦਾ, ਪਿਆਰ ਗਰੋ ਕਰਦਾ ਵਾ। ਕੁਝ ਲੋਕਾਂ ਦਾ ਇਹ ਵੀ ਖਿਆਲ ਹੈ ਕਿ ਜਿਹੜੀ ਅਰੇਂਜ ਮੈਰਿਜ ਆ ਉਹ ਇੱਕ ਬਲਾਈਂਡ ਡੇਟ ਵਾਂਗੂ ਆ। ਤੁਹਾਡੇ ਵੈਸਟ ਦੇ ਵਿੱਚ ਇੱਕ ਕਲਚਰ ਆ, ਇੱਕ ਪਰੰਪਰਾ ਸ਼ੁਰੂ ਹੋਈ ਆ ਬਲਾਈਂਡ ਡੇਟ ਦੀ, ਕਿ ਤੁਸੀਂ ਬਿਨਾਂ ਇੱਕ ਦੂਜੇ ਨੂੰ ਜਾਣੇ ਇੰਟਰਨੈਟ 'ਤੇ ਜਾਂ ਇੱਕ ਕਾਲ ਦੇ ਜ਼ਰੀਏ ਜਾਂ ਇੱਕ ਏਜੰਸੀ ਦੇ ਜ਼ਰੀਏ ਤੁਸੀਂ ਇੱਕ ਬਲਾਈਂਡ ਡੇਟ 'ਤੇ ਚਲੇ ਜਾਂਦੇ ਜੇ। ਕਈ ਵਾਰਾਂ ਬਲਾਈਂਡ ਡੇਟ ਦੇ ਵਿੱਚ ਵੀ ਲੋਕਾਂ ਨੂੰ ਬਹੁਤ ਖੁਸ਼ੀ ਮਿਲਦੀ ਹੈ ਔਰ ਕਈ ਵਾਰਾਂ ਬਹੁਤ ਨਿਰਾਸ਼ਾ ਮਿਲਦੀ ਹੈ, ਲੋਕਾਂ ਦੀ ਕਈ ਵਾਰ ਜ਼ਿੰਦਗੀ ਤਬਾਹ ਜਾਂਦੀ ਹੈ ਬਲਾਈਂਡ ਡੇਟ 'ਤੇ ਜਾ ਕੇ। ਸੋ ਇੰਟਰਸਟਿੰਗ ਟੋਪਿਕ ਆ, ਇਹਦੇ 'ਤੇ ਆਪਾਂ ਅਗਲੇ ਹਫ਼ਤੇ ਵੀ ਜ਼ਰੂਰ ਵਿਚਾਰ ਕਰਾਂਗੇ। ਇੱਕ ਹੋਰ ਕਾਲਰ ਆ, ਸੁਣਦੇ ਕੀ ਕਹਿੰਦੇ ਨੇ। ਹੈਲੋ, ਸਤਿ ਸ਼੍ਰੀ ਅਕਾਲ ਸਰ ਜੀ, ਮੈਂ ਪ੍ਰਿਤਪਾਲ ਬੋਲ ਰਿਹਾ ਜੀ, ਵਰਜੀਨੀਆ ਤੋਂ ਜੀ। ਅੱਛਾ ਪ੍ਰਿਤਪਾਲ ਜੀ, ਅੱਜ ਪ੍ਰਿਤਪਾਲ ਹੁਣਾਂ ਦਾ ਹੀ ਦਿਨ ਆ। ਹਾਂਜੀ ਦੱਸੋ। ਹਾਂਜੀ ਸਰ, ਅੱਛਾ ਕੱਲ੍ਹ ਵਲਗੈਰਿਟੀ ਔਰ ਪੰਜਾਬੀ ਕਲਚਰ ਦਾ ਟੋਪਿਕ ਸੀਗਾ, ਤੇ ਉਹਦੇ 'ਚ ਕਿਸੇ ਭਾਜੀ ਹੁਣਾਂ ਨੇ ਨਿਊਯਾਰਕ ਤੋਂ ਕਿਹਾ ਸੀਗਾ ਕਿ ਹੰਸਰਾਜ ਹੰਸ ਨੇ ਗਾਣਾ ਗਾਇਆ ਸੀ, ਉਹ ਵੇਖੋ ਸੜਕਾਂ ਤੇ ਅੱਗ ਤੁਰੀ ਜਾਂਦੀ ਹੈ। ਹਾਂਜੀ ਅੱਗ ਤੁਰੀ ਜਾਂਦੀ। ਹਾਂਜੀ ਹਾਂਜੀ, ਉਹ ਜਿਹੜਾ ਗਾਣਾ ਸੀ ਉਹ ਰਾਈਟਰ ਨੇ ਪੰਜਾਬੀ ਦੇ ਅਮਰਦੀਪ ਗਿੱਲ ਹੁਣਾਂ ਨੇ ਲਿਖਿਆ ਸੀਗਾ ਜੀ। ਅੱਛਾ ਜੀ। ਔਰ ਇਸ ਗਾਣੇ ਨੂੰ ਲੈ ਕੇ ਅਮਰਦੀਪ ਗਿੱਲ ਔਰ ਹੰਸਰਾਜ ਹੰਸ ਹੁਣਾਂ ਨੇ ਅੱਜ ਤੋਂ ਸ਼ਾਇਦ 5 ਸਾਲ ਪਹਿਲਾਂ ਜਾਂ 4 ਸਾਲ ਪਹਿਲਾਂ ਉਹਨਾਂ ਨੇ ਮਾਫ਼ੀ ਮੰਗੀ ਸੀ ਖੁੱਲ੍ਹੇ ਆਮ ਇਹਦੇ 'ਚ, ਕਿ ਵੀ ਸਾਡੇ ਕੋਲੋਂ ਇਹ ਬਹੁਤ ਵੱਡੀ ਗਲਤੀ ਹੋ ਗਈ। ਔਰ ਅਮਰਦੀਪ ਗਿੱਲ ਨੇ ਇਹ ਗੱਲ ਕਹੀ ਸੀ ਕਿ ਮੈਂ ਇਸ ਚੀਜ਼ ਨੂੰ ਮਤਲਬ ਸਾਹਮਣੇ ਰੱਖ ਕੇ ਨਹੀਂ ਲਿਖਿਆ ਸੀ ਇਹ ਗੀਤ, ਔਰ ਪਤਾ ਨਹੀਂ ਗੀਤ ਦਾ ਮੀਨਿੰਗ ਕੁਛ ਹੋਰ ਸੀ, ਨਿਕਲ ਕੁਛ ਹੋਰ ਗਿਆ ਮਤਲਬ। ਜੀ ਜੀ। ਹਾਂਜੀ, ਤੇ ਦੂਜੀ ਗੱਲ, ਇੱਕ ਮੈਂ ਵੈਸੇ ਪੰਜਾਬ ਤੋਂ ਫਲੌਰ ਤੋਂ ਬਿਲੋਂਗ ਕਰਦਾ ਜੀ। ਜੀ। ਤੇ ਸਾਡੇ ਉੱਥੇ ਦੇ ਸੰਜੇ ਪਾਸੀ ਗਲੋਰੀ ਹੋਣੀ ਇੱਕ ਰਾਈਟਰ ਨੇ, ਉਹਨਾਂ ਨੇ ਹੁਣੇ ਇੱਕ ਕਵਿਤਾ ਲਿਖੀ ਸੀ ਜਿਹਨੂੰ ਕਿ ਆਪਣੇ ਕ੍ਰਿਕਟ ਦੇ ਜਿਹੜਾ ਹੈਗਾ ਬੌਲਰ ਹੈ ਹਰਭਜਨ ਸਿੰਘ ਉਹਨੇ ਵੰਡਿਆ ਸੀਗਾ ਔਰ ਬਹੁਤ ਪਾਪੂਲਰ ਹੋਈ ਸੀ। ਉਹਦੇ 'ਚ ਮੈਨੂੰ ਜ਼ਿਆਦਾ ਤਾਂ ਨਹੀਂ ਯਾਦ ਹੈਗਾ, ਉਹ 4 ਕੁ ਲਾਈਨਾਂ ਮੈਨੂੰ ਯਾਦ ਆਉਂਦੀਆਂ ਉਹਦੇ 'ਚ, ਕਿ ਉਹ ਕਹਿੰਦੇ ਆ ਕਿ ਤੁਸੀਂ ਅੱਜ ਕੱਲ੍ਹ ਸਕੂਲਾਂ ਕਾਲਜਾਂ ਨੂੰ ਰਾਈਟਰਾਂ ਨੇ ਇੱਕ ਆਸ਼ਕੀ ਦਾ ਆਟਾ ਬਣਾ ਦਿੱਤਾ, ਇੱਕ ਜਿਹੜਾ ਅੱਜ ਦਾ ਸਿੰਗਰ ਆ ਉਹ ਆਪਣੀ ਗਰਲਫ੍ਰੈਂਡ ਨੂੰ ਕਹਿੰਦਾ ਕਿ ਤੂੰ ਬੰਦਾ ਬੁੰਦਾ ਮਾਰਨਾ ਤਾਂ ਦੱਸ, ਕੋਈ ਹੋਰ ਕੋਈ ਕੰਮ ਹੈ ਤਾਂ ਦੱਸ, ਹੈ ਨਾ ਜੀ। ਜੀ ਜੀ। ਤੇ ਉਹਦੇ 'ਚ ਉਹਨਾਂ ਨੇ ਇਹ ਵੀ ਲਿਖਿਆ ਸੀ ਕਿ ਜੱਟ ਦਾ ਪਿਸਟਲ, ਜੱਟ ਦਾ ਗੰਡਾਸਾ ਗਾਉਂਦੇ ਹੋ, ਜੱਟ ਨੂੰ ਵੇਲੀ ਕਹਿ ਕੇ ਤੁਸੀਂ ਕਿਹੜਾ ਉਹਦਾ ਮਾਣ ਵਧਾਉਂਦੇ ਹੋ। ਜੀ। ਇਹ ਜਿਹੜੀ ਕਵਿਤਾ ਬਹੁਤ ਪਾਪੂਲਰ ਹੋਈ ਸੀ, ਮਤਲਬ ਇਹ ਇੱਕ ਨਵੇਂ ਗਾਇਕਾਂ ਨੂੰ ਸੇਧ ਉਹਦੇ ਵਿੱਚ ਦਿੱਤੀ ਗਈ ਸੀ। ਤੇ ਦੂਜੀ ਗੱਲ ਇੱਕ ਹੋਰ ਮੈਂ ਕਹਿਣਾ ਚਾਹੁੰਦਾ ਕਿ ਅੱਜ ਕੱਲ੍ਹ ਦੇ ਜਿਹੜੇ ਯੰਗ ਮਤਲਬ ਅੱਜ ਕੱਲ੍ਹ ਦੇ ਗਾਇਕ ਆ ਰਹੇ ਉਹ ਸਿੱਖੀ ਉੱਤੇ ਬਹੁਤ ਗਾਣੇ ਗਾਉਂਦੇ ਆ, ਜਦਕਿ ਉਹ ਆਪ ਸਿੱਖੀ 'ਚ ਪਰਪਾਕੀ ਹੈ ਨਹੀਂ ਗੇ। ਠੀਕ ਹੈ ਜੀ, ਜੇ ਤੁਸੀਂ ਆਪ ਉਸ ਚੀਜ਼ ਨੂੰ ਨਹੀਂ ਆਪਣੇ ਆਪ 'ਤੇ ਲਾਗੂ ਕਰ ਸਕਦੇ, ਤੁਸੀਂ ਦੂਸਰੇ ਲੋਕਾਂ ਨੂੰ ਕੀ ਸੇਧ ਦਊਂਗੇ ਉਹਦੇ ਵਿੱਚ?
बिल्कुल प्रितपाल जी, तुसीं कई गल्लां साडे नाल सांझियां कीतियां, बहुत बहुत धन्नवाद। तुसीं जिहड़ी अमरजीत होणा अमरजीत गिल होणा दी जिहड़ी गल कीती आ, वह बहुत एक अहम गल कीती, कम दी गल कीती आ। सानू इस बारे दा बैकग्राउंड नहीं सी पता, ये कित्थे रहिंदे आ साडे अमरजीत गिल, असीं वी उहनां नूं किसे वेले स्टूडियो 'च बुलाउण दी कोशिश करांगे। प्रितपाल जी आवाज़ आ रही तुहानूं? शायद कॉल कट गई आ। दूसरी उन्होंने हरभजन सिंह ने जिहड़ा गाना गाया सीगा, एक होर फिलौर दे राइटर दा, उन्हां दी उन्हें जिक्र किया वा, बहुत अच्छा गाना सी, वो कविता सी, वो बहुत पॉपुलर हुई सी, और उहदे नाल उन्होंने सिंगरस नूं एक सेध देण दी कोशिश की सी। हुण समा खत्म हो रहा, एक कॉल मैं होर लऊंगा, साडे नाल एक कॉलर जुड़े आ, उस तो बाद सानूं इह प्रोग्राम अज दा शो खत्म करना पऊ। हैलो दसो, थोड़ा जल्दी करना पैना क्योंकि समा खत्म हो गया, मैं इशारा हो रहा प्रोग्राम खत्म करने का। ओके जी, ओके। हाँ जी, जिदा ही भी कल एक सिंगर कॉलर ने कहा जिदा अगे कोई टक्कर गया, चमके जो इन भी टक्कर जाऊ तो हाँ कोई बुरा महसूस किया, ओला इदा नहीं होना चाहिए। हाँ जी, पर गल भी सरकार भी कल भी ए खिलाफ कोई एक्शन नहीं हल लेती, हुण जे कदे बसां च सफर कीता होगा तुहानूं वी देखिया होगा वी बसां वाले प्राइवेट बसां वाले खास करके जिन्ना मर्जी कहिंदा वी असीं गाणे सुणना ऐ नाल आ, ओह जदों सगों उच्ची उच्ची करके लाउंदे ने जी, उहनां नूं कोई नहीं रोकदा। जे कि सिर्फ आप ही सुणने होण सुणे जो मर्जी कह लो, कोई डर नहीं लगदा, पर बदो बदी 60-60, 50-60 सवारी नूं सुणाउणा कन्न पावी आवाज दे विच, किधर दा न्याय है। बिल्कुल बिल्कुल भुपिंदर जी, किसी ना धक्का नहीं करना चाहिदा, सारां दी रजामंदी नाल सानूं चलना चाहिदा वा। मैं सिर्फ उहदे च इतराज़ इहो ही कीता सी कल जदों उहनां कहा भी टक्कर जू भी इहो जिहा नूं भी कोई टक्कर जू, वो मतलब यह सी भी कानून नूं अपने हाथ से नहीं कदी लैना चाहिए, साडी कानून दी व्यवस्था वा, ठीक है उहदे च कुछ कमजोरियां वा, पर उहनां आपां होर उहनां नूं तकड़ा करन दी लोड़ आ, और कानून अपने हाथ चलावांगा ते फिर समाज दे विच उहदे विच होर वायलेंस फैलदी आ, वायलेंस किसी चीज़ का, हिंसा किसी चीज़ का हल नहीं है। बहुत बहुत धन्यवाद भुपिंदर जी, तुसीं साडे नाल जुड़े। हुण समा खत्म हो रहा है, सो मैनू दिओ इजाज़त, कल फिर मैं तुहाडियां ताज़ियां ईमेल्स अते फेसबुक के कॉमेंट्स लैके हाज़र होवांगा, इन्हां मसलियां नूं जिन्हां नूं अज आपां डिस्कस किया इन्हां नूं आपां होर अगे लैके जावांगे। मैनू तुहाडियां ईमेल्स अते कॉल्स दा हमेशा इंतज़ार रहिंदा वा। टेक केयर, नमस्कार, सत श्री अकाल, खुदा हाफिज़। खबरां दी दुनिया विच आओ, साडे नाल कदे वी ते कितों वी जुड़ो, आपां मिलांगे फेसबुक ते, असीं दिखांगे यूट्यूब ते, सानू फॉलो करो ट्विटर ते, खबरां नाल जुड़े रहो दिन रात।